भी क्योंकि सतगुरु के समराज ने डाढ़े ना किसे तो डरते ने आप कहते भी आने आई मौते मर जाएंगे एदा सलाह की है इतों तीकर कल आप साखी सरवण की है ये तो अगे जिवे प्रसंग आ रहे हैं गुरु साहब सच्चे पातशाह नूं जिवें गुलाबे ने बेनती की साहब समझ के भी जाण वास्ते कहिंदा जिवें उच्चे पीर बन के साहब जी इतों चले ने गनी खां नबी खान महाराज की सेवा जिवें हाजिर होए ये कथा आप सरवण करांगे आओ सतगुरु साहब के पावन चरण कमलों का ध्यान धरिए अपनी कल्याण हित सरबत के भले वास्ते आखिए सतनाम श्री वाहे गुरु साहिब जी सतनाम श्री वाहे गुरु साहिब जी सतनाम श्री वाहिगुरु साहिब जी दोहरा पसरी सेना तुरक के इधर महाराज माछीवाड़े गुलाबे मसंद के घर के विराजमान ने उधर गुरु साहब जी नूं लभण वास्ते दिन चढ़दे आ जो तुरकां दीआं फौजां चार शफेरे पसर गईआं चौंद शमैपुर ग्राम जिन्ने भी कोई नेड़े नगर शहर सन चार शफेरे टुकड़ियां बना के भी गुरु गोबिंद सिंह महाराज नूं लभो भी किसे सिख दे घर दे विच ना होण सतगुरु महाराज किसी पीर फकीर दे डेरे च ना होण खोजण वास्ते चार शफेरे फौजां चढ़ चलिया दस हजार पहुंचो इते कहिंदे भी होर तां फौजां बहुत लभण गईआं जिथे जिथे भी पर माछीवाड़े वाले पासे नूं दस हजार फौज गुरु साहिब नूं लभदियां होइआं आ गए गुर खोजन के काम गुरु गोबिंद सिंह महाराज नूं लभ के पकड़ के बादशाह को इनाम लेना चाहुंदे ने दसम पातशाह नूं लभण दे लई भी किसे सिख दे घर विच ना होण किसे डेरे दे ना महाराज छिपे होण दस हजार माछीवाड़े वाली फौज आ गए सवैया शंग नबी नबी गनी खां इतसमह नबी गनी खां तिस ही दल मह सत संगत भाई गनी खान ते नबी खां ये घोड़िया के सौदागर व्यापार करते सन जदों फौजां महाराज नूं लभण वास्ते आईआं ते उस दल दे विच्चों ही तुरकां दे इन्हां नूं पता लगा भी पुछिया भी की गल कहिंदे भी गुरु गोबिंद सिंह महाराज जी नूं लभणा है साहिबां नूं खोजण वास्ते चार शफेरे फौजां चढ़ियां ने उसे दल दे विच्चों ये गल दा भाई गनी खान ते नबी खान नूं पता लगा भी दसवें पातशाह नूं फड़न वास्ते आए हां गुर की तनक भनक सुन कान ये की करदे ने भी थोड़ी जी जिहड़ी कणसो जदों सुनी ना भी गुरु गोबिंद सिंह महाराज नूं फड़न वास्ते फौज आई है इन्हां ने सुनिया है क्योंकि गुरु महाराज साहिब दे नाल पहला मेल मिलाप होया सी भी कित ऐसा ना हो भी ये फौजा गुरु साहब न पकड़ लैन ये अपने तौर पर वखरा ही गुरु साहब जी ढूंढन लभन लग पे खोजत पुर मैं उत कर फिर इधर उधर नगर दे विच पता इन्हों के महाराज के सिख ने ਉਹਨਾਂ ਸਿੱਖਾਂ ਦੇ ਘਰ ਜਾ ਜਾ ਕੇ ਲੱਭਦੇ ਨੇ ਪੁੱਛਦੇ ਹਨ ਦੁਰ ਦੁਰ ਸਭ ਤੇ ਚਹਿਤ ਪਛਾਣ ਫਿਰ ਛਿਪ ਛਿਪ ਕੇ ਲੱਭਦੇ ਨੇ ਕਿਉਂਕਿ ਹੈਗੇ ਤਾਂ ਇਹ ਵੀ ਫੌਜ ਦੇ ਵਿੱਚ ਸੀ ਉਹਨਾਂ ਦੇ ਨਾਲ ਹੀ ਉੱਥੋਂ ਪਤਾ ਕੀਤਾ ਮੁਸਲਮਾਨ ਸਨ ਸ਼ਿਵਦੇਸ਼ ਕਰਕੇ ਹੈ ਵੀ ਮਤਾ ਕਿਸੇ ਹੋਰ ਕਿਸੇ ਨੂੰ ਪਤਾ ਲੱਗੇ ਅਤੇ ਲੱਭਦੇ ਤਾਂ ਫਿਰਦੇ ਹੈ ਵੀ ਸਾਨੂੰ ਪਤਾ ਲੱਗ ਜੇ ਤਾਂ ਅਸੀਂ ਮਹਾਰਾਜ ਦੀ ਕੋਈ ਸੇਵਾ ਕਰ ਸਕੀਏ ਆਗੇ ਗੁਰ ਟਿਕ ਰਹੇ ਬਹੁਤ ਚਿਰ ਕਵੀ ਜੀ ਕਹਿੰਦੇ ਵੀ ਪਹਿਲਾਂ ਵੀ ਇਹ ਆਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਦੇ ਦਲ ਦੇ ਵਿੱਚ ਸਤਿਗੁਰਾਂ ਦੇ ਕੋਲ ਗਨੀ ਖਾਨ ਤੇ ਨਬੀ ਖਾਨ ਰਹਿ ਚੁੱਕੇ ਸਨ ਵੇਚੇ ਆਨ ਮਹਾਨ ਕਾਨ ਚੰਗੇ ਚੰਗੇ ਘੋੜੇ ਲੈ ਕੇ ਆਉਂਦੇ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆ ਕੇ ਵੇਚਦੇ ਸਨ ਪੁਸ਼ਕ ਚਾਕਰੀ ਵੀ ਜਿੱਥੇ ਘੋੜੇ ਮਹਾਰਾਜ ਜੀ ਨੂੰ ਵੇਚਦੇ ਰਹੇ ਉੱਥੇ ਕੁਝ ਸਮਾਂ ਗੁਰਾਂ ਦੇ ਦਲ ਦੇ ਵਿੱਚ ਨੌਕਰੀ ਵੀ ਕੀਤੀ ਸੀ ਗਨੀ ਖਾਨ ਤੇ ਨਬੀ ਖਾਨ ਨੇ ਨੀਨ ਦਰਬ ਕੋ ਕਰ ਗੁਜਰਾਨ ਤੇ ਧੰਨ ਗੁਰੂ ਕਲਗੀਧਰ ਮਹਾਰਾਜ ਨੇ ਇਹਨਾਂ ਦੇ
परिवार के गुजारे दे लई इन्हां नूं जदों घोड़े वेचण आउंदे उदों वी माया दिंदे, नौकरी करदे उदों वी साहिबां दे कोलों माया लै के गुजारा करदे रहे। सिमरण समय करियो सो मन महै। दोवां भरावां ने उह समां याद कीता वी जदों सानूं कोई नहीं सी झलदा, गुरु कलगीधर महाराज साडे सहारा बणे सन। ਇਹ ਵੀ ਬੜੀ ਵੱਡੀ ਗੱਲ ਹੁੰਦੀ ਹੈ ਜਿਹੜਾ ਕਿਸੇ ਦਾ ਉਪਕਾਰ ਚੇਤੇ ਰੱਖਣਾ, ਨਹੀਂ ਤਾਂ ਇਹ ਵੀ ਬਹੁਤ ਘੱਟ ਲੋਕ ਕਿਸੇ ਦਾ ਉਪਕਾਰ ਚੇਤੇ ਰੱਖਦੇ। ਅਤੇ ਦੋਵੇਂ ਮੁਸਲਮਾਨ ਭਰਾ ਗਨੀ ਖਾਨ ਨਬੀ ਖਾਨ ਇਹਨਾਂ ਨੇ ਗੁਰੂ ਸਾਹਿਬ ਦਾ ਪਰ ਉਪਕਾਰ ਚੇਤੇ ਕੀਤਾ। ਚਾਹੇ ਉਹ ਚਿੱਤ ਮੈਂ ਭਲੋ ਵਿਚਾਰ, ਆਏ ਆਪਣੇ ਮਨ ਦੇ ਵਿੱਚ ਚੰਗੀ ਤਰ੍ਹਾਂ ਵਿਚਾਰ ਕੇ ਇਹ ਗੱਲ ਚਾਹੀ ਇਹਨਾਂ ਨੇ। ਹਮ ਤੇ ਸਰਹਿ ਸੇਵ ਸਤਿਗੁਰ ਕੀ, ਕਿਹੜੀ ਗੱਲ ਚਾਹੀ ਹੈ? ਕਹਿੰਦੇ ਵੀ ਆਪਣਾ ਦੇ ਕੋਲੋਂ ਜੇ ਕੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੇਵਾ ਹੋ ਸਕੇ, ਅਸੀਂ ਕਿਸੇ ਗੁਰੂ ਸਾਹਿਬ ਦੇ ਕੰਮ ਆ ਜਾਈਏ। ਜਾਂ ਤੇ ਨੀਕੀ ਅਪਰਨਕਾਰ, ਇਹਦੇ ਨਾਲੋਂ ਤਾਂ ਗਨੀ ਖਾਂ ਨਬੀ ਖਾਂ ਕਹਿੰਦੇ ਹੋਰ ਕੋਈ ਚੰਗਾ ਕੰਮ ਹੀ ਨਹੀਂ ਹੋ ਸਕਦਾ ਵੀ ਜਦੋਂ ਗੁਰੂ ਸਾਹਿਬ ਨੇ ਸਾਨੂੰ ਕੋਲ ਰੱਖਿਆ, ਮਾਇਆ ਦਿੰਦੇ ਰਹੇ, ਸਾਡਾ ਘਰ ਦਾ ਗੁਜ਼ਾਰਾ ਉਹਨਾਂ ਦੇ ਸਿਰ ਚੱਲਦਾ ਰਿਹਾ। ਹੁਣ ਗੁਰੂ ਸਾਹਿਬ ਜੀ ਨੂੰ ਲੋੜ ਹੈ, ਅਤੇ ਕਹਿੰਦੇ ਇਹ ਤੋਂ ਵੱਡਾ ਹੋਰ ਕੀ ਸਾਡੀ ਖੁਸ਼ ਨਸੀਬੀ ਹੋ ਸਕਦੀ ਵੀ ਅਸੀਂ ਗੁਰੂ ਸਾਹਿਬ ਦੇ ਕਿਸੇ ਕੰਮ ਆ ਸਕੀਏ। ਸਜਨ ਗੁਲਾਬੇ ਕੇ ਤਬਿਆ, ਇੱਕ ਦੋ ਸਿੱਖਾਂ ਦੇ ਘਰੋਂ ਪੁੱਛਿਆ, ਫਿਰ ਇਹਨਾਂ ਨੂੰ ਪਤਾ ਸੀ ਵੀ ਗੁਲਾਬਾ ਮਸੰਦ ਹੈ, ਅਤੇ ਗੁਲਾਬੇ ਮਸੰਦ ਦੇ ਘਰੇ ਨਾ ਕਿਤੇ ਮਹਾਰਾਜ ਆਏ ਹੋਣ। ਪੁੱਛਦਿਆਂ ਪੁਛਾਂਦਿਆਂ ਇਹ ਗਨੀ ਖਾਂ ਅਤੇ ਨਬੀ ਖਾਨ ਗੁਲਾਬੇ ਮਸੰਦ ਦੇ ਘਰੇ ਪਹੁੰਚ ਗਏ। ਹੁਣ ਸ਼੍ਰੀ ਪ੍ਰਭ ਨੇ ਲੀਏ ਹਕਾਰ, ਉੱਥੇ ਆ ਕੇ ਨਾ ਪੁੱਛਿਆ, ਕਿਉਂਕਿ ਗੁਲਾਬਾ ਮਸੰਦ ਵੀ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ ਸੀ ਵੀ ਇਹ ਵੀ ਮਹਾਰਾਜ ਦੇ ਸੇਵਕ ਹੀ ਰਹੇ ਨੇ। ਉਹਨੇ ਦੱਸ ਦਿੱਤਾ, ਗੁਰੂ ਸਾਹਿਬ ਨੂੰ ਪਤਾ ਲੱਗਾ ਵੀ ਬਾਹਰ ਗਨੀ ਖਾਂ ਅਤੇ ਨਬੀ ਖਾਂ ਆਏ ਹੈ। ਪਹਿਲਾਂ ਤਾਂ ਗੁਲਾਬੇ ਨੇ ਕੁਝ ਖੋਲ੍ਹ ਕੇ ਨਾ ਦੱਸਿਆ, ਪਰ ਮਹਾਰਾਜ ਨੇ ਜਦੋਂ ਸੁਣਿਆ ਤੇ ਆਖਿਆ ਵੀ ਇਹਨਾਂ ਦੋਵਾਂ ਨੂੰ ਸਾਡੇ ਪਾਸ ਲੈ ਆਵੋ। ਦਰਸ਼ਨ ਤੇ ਅਭਿਮੰਦਨ ਕਰਕੇ, ਦਰਸ਼ਨ ਕੀਤੇ ਚੁਬਾਰੇ 'ਚ ਚੜ੍ਹ ਕੇ ਦੋਵਾਂ ਮੁਸਲਮਾਨ ਭਰਾਵਾਂ ਨੇ ਗੁਰੂ ਕਲਗੀਧਰ ਸਾਹਿਬ ਦੇ, ਮੱਥਾ ਟੇਕਿਆ ਸਾਹਿਬਾਂ ਨੂੰ, ਬੈਠ ਗਏ ਡਿੱਗ ਕੀ ਨੀ ਉਚਾਰ, ਮੱਥਾ ਟੇਕ ਕੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਨਮੁਖ ਸਾਹਮਣੇ ਬੈਠ ਗਏ, ਹੇਠਾਂ ਹੱਥ ਜੋੜ ਕੇ ਕਹਿਣ ਲੱਗੇ, ਹਮਰਾ ਵਰ ਕੇ ਚਾਕਰ ਤਿਮਹੀ। ਇਹ ਗੁਰੂ ਕਲਗੀਧਰ ਮਹਾਰਾਜ ਜੀ, ਅਸੀਂ ਆਪ ਜੀ ਦੇ ਉਸੇ ਤਰ੍ਹਾਂ ਹੀ ਨੌਕਰ ਹੈ, ਤੁਹਾਡੇ ਘਰ ਦੇ ਸੇਵਕ ਹਾਂ, ਜਿਵੇਂ ਆਗੇ ਤੁਮ ਕਰਤੇ ਕਾਰ। ਜਿਵੇਂ ਮਹਾਰਾਜ ਪਹਿਲਾਂ ਜਦੋਂ ਤੁਸੀਂ ਅਨੰਦਪੁਰ ਸਾਹਿਬ ਦੇ ਵਿੱਚ ਸੀ ਤੇ ਤੁਹਾਡੀ ਸੇਵਾ ਕਰਦੇ ਰਹੇ ਜਿੱਦਾਂ ਦੇ ਸੇਵਕ ਮਹਾਰਾਜ ਉਦੋਂ ਸਾਂ ਜਦੋਂ ਤੁਸੀਂ ਤਖਤਾਂ ਦੇ ਬਿਰਾਜਮਾਨ ਸੀ, ਜੇ ਹੁਣ ਬਿਪਤਾ ਪਈ ਏ, ਇਹ ਕੋਈ ਤੁਸੀਂ ਖੇਡ ਵਰਤਾਈ ਹੈ, ਤਾਂ ਹੁਣ ਵੀ ਅਸੀਂ ਤੁਹਾਡੇ ਉਸੇ ਤਰ੍ਹਾਂ ਦੇ ਹੀ ਸੇਵਕ ਹਾਂ। ਆਪ ਜੋ ਉਚਿਤ ਹੋਏ ਫਰਮਾਵੋ, ਤੇ ਮਹਾਰਾਜ ਜਿਹੜੀ ਵੀ ਗੱਲ ਯੋਗ ਹੋਵੇ ਨਾ, ਤੁਹਾਡੀ ਸੇਵਾ ਵਿੱਚ ਹਾਜ਼ਰ ਹੋਏ ਹਾਂ ਤੇ ਸਤਿਗੁਰੂ ਜੀ ਆਪਣੇ ਮੁਖ ਤੋਂ ਬਚਨ ਕਰੋ। ਕਰੇ ਸੋ ਅਮਨੈ ਕੋ ਤਕਰਾਰ, ਅਸੀਂ ਕੋਈ ਨਾ ਨੁੱਕਰ ਨਹੀਂ ਕਵਾਂਗੇ ਵੀ ਮਹਾਰਾਜ ਇੱਦਾਂ ਨਹੀਂ ਹੋ ਸਕਦਾ, ਇੱਦਾਂ ਕਿਵੇਂ ਕਰੀਏ, ਜੋ ਤੁਸੀਂ ਸੇਵਾ ਲਈ ਹੁਕਮ ਕਰ ਦਿਓ। ਗਨੀ ਖਾਂ ਨਬੀ ਖਾਂ ਕਹਿੰਦੇ ਮਹਾਰਾਜ ਅਸੀਂ ਹਾਜ਼ਰ ਹਾਂ। ਸੁਣ ਗੁਰ ਭਨਿਓ ਰਹੋ ਟਿਕ ਹਮਰੇ, ਅਏ ਮਹਾਰਾਜ ਨੂੰ ਮਿਲੇ ਸਨ, ਸਾਹਿਬ ਕਹਿੰਦੇ ਕੋਈ ਨਹੀਂ ਵੀ ਸਾਡੇ ਕੋਲ ਹੀ ਰਹੋ। ਜਦੋਂ ਸਤਿਗੁਰੂ ਇੱਥੇ ਉਤਾਰਾ ਕੀਤਾ ਉਦੋਂ ਹੀ ਇਹ ਆ ਕੇ ਮਿਲੇ ਮਹਾਰਾਜ ਸਾਹਿਬ ਨੂੰ, ਅਤੇ ਸਾਹਿਬ ਕਹਿੰਦੇ ਵੀ ਦੋ ਕੁ ਦਿਨ ਤੁਸੀਂ ਸਾਡੇ ਪਾਸ ਹੀ ਰਹੋ ਇੱਥੇ ਗੁਲਾਬੇ ਦੇ ਘਰ ਦੇ ਵਿੱਚ। ਗਮਨੈ ਸੰਗ ਚਲੋ ਹਿਤ ਧਾਰ, ਦੋਵਾਂ ਕੁ ਦਿਨਾਂ ਨੂੰ ਅਸੀਂ ਇੱਥੋਂ ਮਾਛੀਵਾੜੇ ਤੋਂ ਚਲੇ ਜਾਣਾ ਹੈ ਮਾਲਵੇ ਵੱਲ ਨੂੰ, ਅਤੇ ਤੁਸੀਂ ਵੀ ਹਿਤ ਧਾਰ ਕੇ ਸਾਡੇ ਨਾਲ ਚੱਲਿਓ। ਜਬ ਹਮ ਖੁਸ਼ੀ ਦੇ ਤਬ ਹੱਡੀਏ ਹੈ, ਅਤੇ ਜਿੱਥੇ ਮਹਾਰਾਜ ਕਹਿੰਦੇ ਤੁਹਾਨੂੰ ਅਸੀਂ ਖੁਸ਼ੀ ਦੇਵਾਂਗੇ, ਭਾਵ ਕੇ ਜਿੱਥੋਂ ਤੁਹਾਨੂੰ ਅਸੀਂ ਘਰ ਵਾਪਸ ਭੇਜਣ ਦੇ ਲਈ ਛੁੱਟੀ ਦੇਵਾਂਗੇ, ਉਥੋਂ ਫਿਰ ਵਾਪਸ ਆ ਜਾਇਓ। ਕਾਰਜ ਇਹ ਦਿਵਸ ਦੋ ਚਾਰ, ਬਸ ਇਹ ਦੋ ਚਾਰ ਦਿਨਾਂ ਦੀ ਗੱਲ ਹੈ, ਇਹੀ ਕਾਰਜ ਹੈ ਵੀ ਜੇ ਤੁਸੀਂ ਵਾਕਿਆ ਹੀ ਕੋਈ ਸੇਵਾ ਕਰਨੀ ਚਾਹੁੰਦੇ ਹੋ ਤਾਂ ਸਾਹਿਬ ਕਹਿੰਦੇ ਦੋ ਚਾਰ ਦਿਨ ਸਾਡੇ ਨਾਲ ਰਹੋ, ਅਤੇ ਜਿੱਥੋਂ ਤੁਹਾਨੂੰ ਅਸੀਂ ਠੀਕ ਸਮਝਾਂਗੇ ਉੱਥੋਂ ਖੁਸ਼ੀ ਦੇ ਕੇ ਵਾਪਸ ਭੇਜ ਦਾਂਗੇ। ਮਾਨ ਬੈਨ ਕੋ ਬੋਲੇ ਬਿਹਤਰ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਚਨ ਇਹਨਾਂ ਸਤ ਕਰਕੇ ਮੰਨਿਆ, ਕਹਿਣ ਲੱਗੇ ਮਹਾਰਾਜ ਬਹੁਤ ਬਿਹਤਰ, ਬਹੁਤ ਅੱਛਾ, ਜਿਵੇਂ ਤੁਸੀਂ ਹੁਕਮ ਕੀਤਾ ਇਸੇ ਤਰ੍ਹਾਂ ਹੀ ਕਰਾਂਗੇ। ਰਹੇ ਕਿਸੀ ਕੇ ਘਰ ਤਬ ਜਾਏ, ਭਾਈ ਸੰਤੋਖ ਸਿੰਘ ਜੀ ਕਹਿੰਦੇ ਉਦੋਂ ਫਿਰ ਮਾਛੀ ਵਾਲੇ ਕਿਸੇ ਦੇ ਘਰੇ ਜਾ ਕੇ ਰਹੇ। ਉਂਝ ਇਸ ਤਰ੍ਹਾਂ ਵੀ ਇਤਿਹਾਸ ਜਿਹੜਾ ਹੈ ਉਹ ਪ੍ਰਚਲਿਤ ਹੈ, ਮਾਛੀਵਾੜੇ ਜਾ ਕੇ ਜਦੋਂ ਇਤਿਹਾਸ ਪੜ੍ਹਦੇ ਹੈ, ਕੁਝ ਸਥਾਨਕ ਇਤਿਹਾਸ ਜਿਹੜੇ ਹੁੰਦੇ ਨੇ ਉਹ ਗ੍ਰੰਥਾਂ 'ਚੋਂ ਵੀ ਨਹੀਂ ਲੱਭਦੇ, ਉੱਥੇ ਸਪਸ਼ਟ ਲਿਖਿਆ ਹੈ ਵੀ ਮਾਛੀਵਾੜੇ ਦੇ ਹੀ ਰਹਿਣ ਵਾਲੇ ਸਨ। ਇੱਦਾਂ ਵੀ ਇਤਿਹਾਸਕਾਰਾਂ ਦਾ ਮੰਨਣਾ ਹੈ
गनी खान ते नबी खान ए जाके अपने घर दे विच ठहर गए। सुपते सतगुर बहुर जामनी रात दा समा होया तां गुरु कलगीधर साहिब जी विराजमान हो गए अपने पलंगे ते चुबारे दे विच। आपे अपने सिख सब थाए आ बाकी जेड़े नाल महाराज जी दे सिख सी ओ वी आपो अपने आसन ते जिथे जिथे उथे विश्राम करन लग पए। सहत कुटुंब गुलाबा सुपते ओ आ गुलाबा मसंद ते पंजाबा दोवे भराए भी अपने टब्बर दे समेत सौण वास्ते चले गए। तुरक पकर ले देह सजाए पर जेड़ा गुलाबा है इहनू नींद किथे पैंदी है, सौण वास्ते गया है पर यही चिंता कहिंदा भी हुण तां काजी नूं भी पता लग गया भी मेरे घरे कौण आया। ओ अगे जाके सिपाहियां नूं दसूगा, सारे पिंड नूं पता लग जूगा ते तुरक जे पकड़ के लै गए ते मैनू ते मेरे टब्बर नूं सजा देणगे। बड़ा डर धारण करके ते बैठा रहा, नींद नी इहनू आई गुलाबे मसंद नूं, सारी रात डरदा रहा, इहदा भरोसा डोल गया गुरु साहिब उपर, सदक कायम ना रहा। गुर को रुखसद करम बनाए सारी रात यही सोचदा रहा भी मैं सवेर जी होंदे आ गुरु साहिब जी नूं इथों विदया कर देना है। सवा जाम जब रही जामनी इह तां सोचा सोचदिआं रात लंघ गई ते साध संगत सवा क पहर रात जदों बाकी रह गई। पंच रजत पण ले इक थान इहने की कीता भी डेढ़ दो बजे दा समा है, रात टिकी पांच चांदी दे रुपये लैके रजत पण कहिंदे सन उदों, हुण समझणा होवे ते आपां रुपये कह सकदे आ। पांच चांदी दे रुपये थाल दे विच रख ले गुलाबे मसंद ने, सतगुर सुबत जगावण कीने ते साहिब जी जो भी पैर कराग रात रहिंदी तों जागदे सी पर पहला ही चला गया ते गुरु साहिब जी नूं जाके चरणा वलों हला के जगाउणा कीता। आगे धर कर जोरे पान ते गुरु गोबिंद सिंह महाराज नूं सुत्तिआं नूं उठा के जो भी कोई भेटा लै के आया सी ओ साहिब जी दे अगे रख दित्ती। एक थान कपड़े दा थोड़ा जा कपड़े दा टोटा जा कोई ते पांच क चांदी दे रुपये महाराज अगे रखे। एक बिदाएगी सतगुर बोले जदों वेखिया ना गुरु गरीब नवास साहिब ने भी इहदे हाथ जुड़े है, पैसे रखे है, कुछ वस्तु है, महाराज जाण गए भी इह गुलाबा सानू इथों विदया करना चाहुंदा है। इहदे दिल दी जाण के कलगीधर साहिब जी बोले हन कहां गुलाबा तै कृत ठान, महाराज कहण लगे ओ भाई गुलाबिया तू आ की कम करी जाना है जिहड़ा हुणे तू मुंह मनेरे आ के सानू कहिंदा है भी इथों चले जाओ। धीरज धरो ना भरम हो उरम है, पातशाह कहिंदे धीरज धार भरम ना कर भुलेखा पै गया तेनू भी पता नहीं तेनू की हो जावेगा। पूरब समसर बनसवदार अजिवें कहिंदे पहला तू आप सानू कह के बाग विचों लै के आया सी, महाराज तां इहदे घरे नहीं सी आउंदे पर आप कह के लै के आया सी भी सतगुरु मेरे घरे चलो, मेरा घर भी ते तुहाडा ही घर है ना। ते महाराज कहिंदे जिवें पहला तू सावधान होया पहला बेनतियां करके सानू लै के आया हुण भी कहिंदे उस तरह सावधान हो एवें डरी ना जा। श्री सतगुरु तुम समरथ सब विद महाराज दा वचन सुन के ते गुलाबा मसंद कहिंदा महाराज तुसी ते समरथ हो सब तरह करके, मैं गरीब अब मारे हो जाए पर महाराज मैं गरीब हाँ मैं मारिया जाऊंगा जे पता लग गया ना सरकार नूं भी इहदे घर दे विच गुरु गोबिंद सिंह साहिब ठहरे ने मैं मारिया जाऊंगा। पहला तां गल इहने इदां ही आ के चलाई सी भी सतगुरु जी तुसी इत्थे ना रहो क्योंकि आंढ गवांढ पता लग गया ते कोई सरकार दरबार खबर हो गई तां तुहानूं भी पकड़ लैणगे आ के ते महाराज मेरा भी नुकसान होगा, तुसी मालवे वल नूं चले जाओ ठीक रहूगा। ते फिर महाराज साहिब ने कहा भी तगड़ा बण एवें डरदा क्यों है, कहिंदा महाराज तुसी दे समरथ हो तुहाडे विच तां सारियां शक्तियां ने ताकतां ने समुंदर दी न्याय विशाल हो पर मैं महाराज गरीब हाँ मैं मारिया जाऊंगा। गहें तुरक लै कैद करेंगे जा
ਕਿਹਾ ਮਹਾਰਾਜ ਮੇਰੇ ਟੱਬਰ ਦੇ ਸਮੇਤ ਤੁਰਕ ਮੈਨੂੰ ਪਕੜ ਕੇ ਮਾਰ ਦੇਣਗੇ ਜਾਂ ਸਾਨੂੰ ਸਾਰੇ ਟੱਬਰ ਨੂੰ ਕੈਦ ਵਿੱਚ ਪਾ ਦੇਣਗੇ। ਸਭ ਕੁਟੰਬ ਜਤ ਦੇਹੇ ਸਜਾਏ। ਮਹਾਰਾਜ ਉਹਨਾਂ ਫਿਰ ਕੱਲੇ ਕਾਰੇ ਨੂੰ ਥੋੜਾ ਫੜਨਾ, ਸਾਰੇ ਪਰਿਵਾਰ ਦੇ ਸਮੇਤ ਮੈਨੂੰ ਸਜ਼ਾ ਦੇਣਗੇ। ਤਸਤਰ ਦੇ ਪਿਕ ਸਤਿਗੁਰ ਬੋਲੇ। ਜਦੋਂ ਇਹਨੂੰ ਡਰਦੇ ਹੋਏ ਵੇਖਿਆ ਨਾ ਵੀ ਦਿਲ ਵਿੱਚ ਡਰ ਗਿਆ ਹੈ ਗੁਲਾਬਾ ਮਸੰਦ, ਦ੍ਰਿੜਤਾ ਨਹੀਂ ਹੈ, ਮਾਇਆ ਇਕੱਠੀ ਕਰਦਾ ਰਿਹਾ, ਮਾਇਆ ਦੀ ਮੈਲ ਅੰਦਰ ਲੱਗ ਗਈ, ਭਰੋਸਾ ਨਹੀਂ, ਸਿਦਕ ਨਹੀਂ। ਇਹਨੂੰ ਡਰੇ ਹੋਏ ਨੂੰ ਵੇਖ ਕੇ ਸਾਹਿਬ ਕਹਿਣ ਲੱਗੇ, ਆਹੋ ਗੁਲਾਬਾ ਨੈ ਭਰਮਾਏ। ਮਹਾਰਾਜ ਦੁਬਾਰਾ ਕਹਿੰਦੇ ਨੇ, ਹੇ ਭਾਈ ਗੁਲਾਬਿਆ, ਤੂੰ ਭਰਮ ਨਾ ਕਰ, ਸੰਸਾ ਨਾ ਕਰ। ਜੇ ਗੁਰ ਡਾਡੇ ਤੇ ਸਿੱਖ ਡਾਡੇ। ਮਹਾਰਾਜ ਸਾਹਿਬ ਜੀ ਕਹਿੰਦੇ ਵੀ ਜਿਨ੍ਹਾਂ ਦੇ ਗੁਰੂ ਡਾਢੇ ਹੁੰਦੇ ਨੇ ਨਾ, ਸਮਰੱਥ ਹੁੰਦੇ ਨੇ, ਉਹ ਸਿੱਖ ਵੀ ਮਹਾਰਾਜ ਕਹਿੰਦੇ ਡਾਢੇ ਸਮਰੱਥ ਹੁੰਦੇ ਨੇ, ਸਿੱਖ ਵੀ ਨਹੀਂ ਡਰਦੇ ਕਿਸੇ ਕੋਲੋਂ। ਲਗਨ ਨਾ ਪਾਵੇ ਤਾਤੀ ਵਾਏ। ਤਤੀ ਵਾ ਨਹੀਂ ਲੱਗਦੀ। ਮਹਾਰਾਜ ਕਹਿੰਦੇ ਜਿਹਦਾ ਗੁਰੂ ਸਮਰੱਥ ਹੈ ਉਹਦੇ ਸਿੱਖ ਵੀ ਤਾਂ ਸਮਰੱਥ ਹੁੰਦੇ, ਉਹ ਕਿਹੜਾ ਕਿਸੇ ਤੋਂ ਡਰਦੇ ਹਨ। ਸ੍ਰੀ ਸਤਿਗੁਰ ਤੁਮ ਸਮਰੱਥ ਵੱਡ ਬਲ। ਫਿਰ ਤੀਸਰੀ ਵਾਰਾ ਕਹਿਣ ਲੱਗਾ, ਕਹਿੰਦਾ ਮਹਾਰਾਜ ਤੁਸੀਂ ਤਾਂ ਸਮਰੱਥ ਹੋ, ਤੁਸੀਂ ਤਾਂ ਬਹੁਤੇ ਵੱਡੇ ਹੋ, ਤੁਸੀਂ ਤਾਂ ਬਹੁਤ ਤਾਕਤ ਦੇ ਮਾਲਕ ਹੋ, ਤੁਹਾਨੂੰ ਕੀ ਹੋਣਾ ਹੈ। ਸਰਕਾਰ ਨੂੰ ਫੇਰ ਕੋਈ ਯਤਨ ਨਹੀਂ ਬਣਨਾ, ਫਿਰ ਤਰਲਾ ਮਿਹਨਤ ਵੀ ਕੋਈ ਕਾਮਯਾਬ ਨਹੀਂ ਹੋਣੀ। ਜਗਪੁਰ ਮੈਂ ਹੋਵੋ ਬਿਤਾਏ। ਜਦੋਂ ਸਾਰੇ ਨਗਰ ਵਿੱਚ ਪ੍ਰਗਟ ਹੋ ਗਿਆ ਵੀ ਗੁਲਾਬੇ ਦੇ ਘਰ ਦੇ ਵਿੱਚ ਦਸਮ ਪਾਤਸ਼ਾਹ ਆਏ ਹਨ, ਤੀਸਰੀ ਵਾਰ ਮਹਾਰਾਜ ਨੇ ਫੇਰ ਇਹਨੂੰ ਮੌਕਾ ਦਿੱਤਾ। ਸਾਹਿਬ ਕਹਿੰਦੇ ਗੁਲਾਬਿਆ ਡਰਦਾ ਕਾਹਤੋਂ ਹੈ, ਤੂੰ ਮਾੜਾ ਨਹੀਂ ਹੈ, ਤੂੰ ਬੜਾ ਤਗੜਾ ਹੈ। ਗੁਰੂ ਪੀਨ ਮੈਂ ਤੀਨ ਬਣਾਏ। ਗੁਰੂ ਪੀਨ ਤੁਹੇ ਪੀਨ ਬਣਾਏ, ਕਹਿੰਦੇ ਤੇਰੇ ਗੁਰੂ ਤਗੜੇ ਨੇ, ਤੈਨੂੰ ਵੀ ਤਗੜਾ ਬਣਾ ਦੇਣਗੇ, ਤੈਨੂੰ ਵੀ ਬੜਾ ਸ਼ਕਤੀਸ਼ਾਲੀ ਬਣਾ ਦੇਣਗੇ। ਬੰਕੋ ਵਾਰ ਨਾ ਹੋਵਨ ਪਾਵੇ। ਪਾਤਸ਼ਾਹ ਕਹਿੰਦੇ ਤੇਰਾ ਨੁਕਸਾਨ ਨਹੀਂ ਹੁੰਦਾ, ਤੇਰਾ ਵਾਲ ਵੀ ਵਿੰਗਾ ਨਹੀਂ ਹੁੰਦਾ, ਭਾਵ ਕੇ ਤੈਨੂੰ ਰਤੀ ਜਿੰਨਾ ਵੀ ਦੁੱਖ ਨਹੀਂ ਆਵੇਗਾ। ਅੰਗ ਸੰਗ ਨਿਤ ਬਣੇ ਸਹਾਈ। ਅੰਗ ਸੰਗ ਸਹਾਈ ਬਣਾਂਗੇ ਤੇਰੇ, ਅਸੀਂ ਅੰਗੀਕਾਰ ਕਰਾਂਗੇ ਤੇਰਾ। ਬਹੁਰੁਕ ਲਾਬੇ ਡਰ ਧਰ ਪਾਖੇ ਹੋ। ਪਰ ਮਹਾਰਾਜ ਸਾਹਿਬ ਦੇ ਬਚਨ ਤੇ ਨੇ ਸਿਦਕ ਨਹੀਂ ਕਾਇਮ ਰੱਖਿਆ। ਵੇਖੋ ਕੈਸੀ ਅਵਸਥਾ, ਕੈਸਾ ਸਮਾਂ ਆਇਆ ਕਲਗੀ ਧਰ ਪਾਤਸ਼ਾਹ ਦੇ ਵੀ ਜਿਹਨੂੰ ਸਿੱਖ ਆਪਣੇ ਘਰ ਦੇ ਵਿੱਚ ਖੜਨ ਦੇ ਲਈ ਤਰਲੇ ਕੱਢਦੇ ਨੇ। ਅੱਜ ਇੱਕ ਸਿੱਖ ਕਹਿ ਰਿਹਾ ਮਹਾਰਾਜ ਮੇਰੇ ਘਰੇ ਚਲ ਘਰੋਂ ਚਲੇ ਜਾਓ, ਅਤੇ ਧੰਨ ਗੁਰੂ ਕਲਗੀਧਰ ਮਹਾਰਾਜ ਸਾਹਿਬ ਜੀ ਵਿਚਾਰਦੇ ਤਾਂ ਹੋਣਗੇ ਵੀ ਇਹਨਾਂ ਵਾਸਤੇ ਅਸੀਂ ਸਾਰਾ ਕੁਝ ਵਾਰ ਰਹੇ ਹਾਂ, ਅਤੇ ਪਰ ਇਹ ਫਿਰ ਵੀ ਕੱਚੇ ਕਹਿੰਦੇ ਵੀ ਸਾਡੇ ਘਰੇ ਚਲੇ ਜਾਓ ਵੀ ਸਾਡੇ 'ਤੇ ਬਿਪਤਾ ਨਾ ਆਵੇ। ਇਹਦੀ ਗੱਲ ਸੁਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੇ ਕਿਹਾ ਤੇਰਾ ਵਾਲ ਨਹੀਂ ਵਿੰਗਾ ਹੁੰਦਾ। ਗੁਲਾਬਾ ਫਿਰ ਤੀਸਰੀ ਵਾਲਾ ਡਰਦਾ ਹੋਇਆ ਕਹਿਣ ਲੱਗਾ ਮੈਂ ਮਾੜੋ ਨੈ ਬਚਬੋ ਹੋਏ। ਮਹਾਰਾਜ ਨਹੀਂ ਮੈਨੂੰ ਪਤਾ ਹੈ ਵੀ ਮੈਂ ਮਾੜਾ ਏ, ਮੇਰਾ ਬਚਾ ਨਹੀਂ ਹੋ ਸਕੇਗਾ ਕਿਸੇ ਤਰ੍ਹਾਂ। ਸੁਣ ਪ੍ਰਭ ਕਹੇ ਰਹੋ ਤੁਮ ਮਾੜੇ। ਜਦੋਂ ਤਿੰਨ ਵਾਰਾ ਇਹਨੇ ਇੱਕੋ ਗੱਲ ਕਹੀ ਸੁਣ ਕੇ ਮਹਾਰਾਜ ਕਹਿੰਦੇ ਚੰਗਾ ਭਾਈ ਗੁਲਾਬਿਆ, ਜੇ ਤੂੰ ਮਾੜਾ ਏ ਤਾਂ ਫਿਰ ਤੂੰ ਮਾੜਾ ਹੀ ਰਹੋ ਸਦਾ। ਪਦ ਜੋਰਾਵਰ ਲਿਓ ਨਾ ਕੋਏ। ਤੈਨੂੰ ਅਸੀਂ ਕਹਿੰਦੇ ਜੋਰਾਵਰ ਦੀ ਪਦਵੀ ਦੇਣ ਲੱਗੇ ਸਨ, ਤੈਨੂੰ ਬਹੁਤਾ ਤਗੜਾ ਬਣਾਉਣ ਲੱਗੇ ਸਾਂ, ਪਰ ਤੂੰ ਜੋਰਾਵਰ ਦੀ ਪਦਵੀ ਨਹੀਂ ਲੈ ਸਕਿਆ, ਜੇ ਤੂੰ ਮਾੜਾ ਮਾੜਾ ਕਰਦਾ। ਕਹਿੰਦੇ ਫਿਰ ਮਾੜਾ ਹੀ ਰਹੋ। ਜਬ ਸਤਿਗੁਰ ਪੁਰ ਖੇਤਰ ਗਮਨੇ। ਇਹ ਤਾਂ ਕਹਿੰਦੇ ਵੀ ਜਿਵੇਂ ਫਿਰ ਤੂੰ ਕਹਿੰਦਾ ਨਾ ਵੀ ਚਲੋ ਉੱਦਾਂ ਹੀ ਆਪਾਂ ਕਰ ਲੈਂਦੇ ਹਾਂ। ਉਹ ਤੋਂ ਪਹਿਲਾਂ ਸਾਹਿਬ ਕਹਿੰਦੇ ਵੀ ਸਾਡਾ ਇੱਕ ਕਾਰਜ ਆ, ਉਹ ਕਰਕੇ ਆ। ਉਹ ਕਾਰਜ ਕੀ ਆ ਉਹ ਮਹਾਰਾਜ ਨੂੰ ਦੱਸਦੇ ਨੇ। ਉਹ ਤੋਂ ਪਹਿਲਾਂ ਕਵੀ ਜੀ ਥੋੜ੍ਹਾ ਜਿਹਾ ਇਤਿਹਾਸ ਪਿੱਛੇ ਦਾ ਦੱਸਦੇ ਨੇ। ਕਹਿੰਦੇ ਇੱਕ ਵਾਰ ਅਨੰਦਪੁਰ ਸਾਹਿਬ ਤੋਂ ਚੱਲ ਕੇ ਅਤੇ ਜਦੋਂ ਸੂਰਜ ਗ੍ਰਹਿਣ ਦਾ ਕੁਰਸ਼ੇਤਰ ਦੇ ਵਿੱਚ ਜੋੜ ਮੇਲਾ ਲੱਗਾ ਸੀ ਨਾ, ਉਸ ਸਮੇਂ ਲੋਕ ਬੜੇ ਇਕੱਠੇ ਹੁੰਦੇ ਉੱਥੇ। ਉਹਨਾਂ ਨੂੰ ਗੁਰਮਤਿ ਦਾ ਉਪਦੇਸ਼ ਦੇਣ ਵਾਸਤੇ ਸਾਹਿਬ ਜੀ ਕੁਰਸ਼ੇਤਰ ਗਏ ਸਨ, ਗੁਰੂ ਕਲਗੀਧਰ ਸਾਹਿਬ। ਉਤਰੇ ਤਬ ਚਮਕਾਉ ਸਜੋਏ। ਅਤੇ ਜਦੋਂ ਮਹਾਰਾਜ ਜੀ ਚੱਲ ਕੇ ਅਨੰਦਪੁਰ ਸਾਹਿਬ ਤੋਂ ਕੁਰਸ਼ੇਤਰ ਗਏ, ਉੱਥੋਂ ਪੁਰਬ 'ਤੇ ਪ੍ਰਚਾਰ ਕਰਦਿਆਂ ਵਾਪਸ ਆਉਂਦਿਆਂ ਗੁਰੂ ਮਹਾਰਾਜ ਚਮਕੌਰ ਸਾਹਿਬ ਆਣ ਕੇ ਉਤਰੇ ਸਨ। ਕੱਲਾ ਜੰਗ ਦੇ ਸਮੇਂ ਨਹੀਂ ਆਏ, ਇਹ ਤੋਂ ਪਹਿਲਾਂ ਵੀ ਮਹਾਰਾਜ ਜੀ ਚਮਕੌਰ ਆਏ ਸਨ। ਉਦੋਂ ਨਿਹਾਲਾ ਗ੍ਰਾਮ ਚੌਧਰੀ। ਉਸ ਵੇਲੇ ਨਿਹਾਲੇ ਨਾਮ ਦਾ ਸਿੱਖ ਜਿਹੜਾ ਨਗਰ ਦਾ ਚੌਧਰੀ ਸੀ,
ਮਾਛੀਵਾੜੇ ਦਾ ਵੀ ਇਹਨੂੰ ਲਿਖਿਆ ਹੈ ਤੇ ਕਈਆਂ ਨੇ ਚਮਕੌਰ ਸਾਹਿਬ ਦਾ ਵੀ ਕਿਹਾ ਹੈ। ਕਹਿਣ ਤੋਂ ਭਾਵ ਹੈ ਵੀ ਨਿਹਾਲਾ ਜਿਹੜਾ ਸੀ ਮਹਾਰਾਜ ਦਾ ਸੇਵਕ ਹੈ, ਸੇਵਾ ਕਰੀ ਭਾਉ ਤਰ ਸੋਏ। ਇਹਦੇ ਚਮਕੌਰ ਸਾਹਿਬ ਕਿਉਂਕਿ ਉਦਾਂ ਪਿੰਡ ਦਾ ਨਾਂ ਚਮਕੌਰ ਸੀ, ਗੁਰਾਂ ਦੇ ਆਉਣ ਕਰਕੇ ਸਾਹਿਬ ਬਣ ਗਿਆ। ਚਮਕੌਰ ਸਾਹਿਬ ਆ ਕੇ ਗੁਰਾਂ ਦੀ ਬੜੀ ਸੇਵਾ ਕੀਤੀ ਸੀ। ਸੁਣ ਸੁਣ ਸੰਗਰ ਦਰਸ਼ਨ ਕਿਹਤ। ਉਸ ਸਮੇਂ ਮਹਾਰਾਜ ਚਮਕੌਰ ਸਾਹਿਬ ਆਏ ਨੇ, ਇਹ ਸੁਣ ਕੇ ਨੇੜੇ ਤੇੜੇ ਦੀਆਂ ਸੰਗਤਾਂ ਵੀ ਦਰਸ਼ਨ ਕਰਨ ਵਾਸਤੇ ਮਿਲੀ ਆਏ ਨੇ। ਅਨਕਿਆ ਕੋਰ ਇੱਥੇ ਆ ਕੇ ਮਹਾਰਾਜ ਨੂੰ ਚਮਕੌਰ ਸਾਹਿਬ ਦੀ ਧਰਤੀ ਤੇ ਮਿਲੀਆਂ, ਸਾਹਿਬਾਂ ਦੇ ਦਰਸ਼ਨ ਕੀਤੇ, ਭੇਟਾਵਾਂ ਅਰਪਣ ਕੀਤੀਆਂ। ਮਾਛੀ ਵਾਰੇ ਕੀ ਖਤਰਾ ਨੇ। ਉਸ ਸਮੇਂ ਜਦੋਂ ਪਹਿਲਾਂ ਚਮਕੌਰ ਮਹਾਰਾਜ ਆਏ ਸਨ, ਮਾਛੀਵਾੜੇ ਨਗਰ ਦੀ ਇੱਕ ਖੱਤਰੀਆਂ ਦੀ ਕੁੱਲ ਵਿੱਚੋਂ ਮਾਤਾ ਜੀ ਦਾ ਨਾਮ ਗੁਰਦੇਈ ਲਿਖਿਆ ਹੈ ਗਿਆਨੀ ਗਿਆਨ ਸਿੰਘ ਨੇ, ਉਹ ਮਾਈ ਗੁਰਦੇਈ ਜਿਹੜੀ ਹੈ ਇਹਦਾ ਪੁੱਤਰ ਹੀ ਨਿਹਾਲਾ ਖੱਤਰੀ ਕਹਿੰਦੇ ਲਿਖਿਆ। ਇਹ ਨਿਹਾਲੇ ਦੀ ਮਾਤਾ ਗੁਰਦੇਈ ਆਈ ਮਹਾਰਾਜ ਪਾਸ। ਸੁਣ ਪਹੁੰਚੀ ਔਰ ਪ੍ਰੇਮ ਨਿਹੋਰ। ਇਹਦੇ ਅੰਦਰ ਬੜਾ ਪ੍ਰੇਮ ਸੀ ਬਿਰਧ ਮਾਤਾ ਦੇ, ਤੇ ਮਹਾਰਾਜ ਸਾਹਿਬ ਦਾ ਆਉਣਾ ਸੁਣਿਆ ਵੀ ਗੁਰੂ ਸਾਹਿਬ ਚਮਕੌਰ ਸਾਹਿਬ ਆਏ ਨੇ। ਬਿਰਧ ਸੀ, ਤੁਰਿਆ ਨਹੀਂ ਜਾਂਦਾ, ਪਰ ਮਾਈ ਦੇ ਅੰਦਰ ਪ੍ਰੇਮ ਬੜਾ ਸੀ। ਪੁਰਾਣੀਆਂ ਮਾਈਆਂ ਬਹੁਤੀਆਂ ਪ੍ਰੇਮ ਵਾਲੀਆਂ ਹੁੰਦੀਆਂ ਸਨ, ਤੇ ਸਾਹਿਬਾਂ ਦੇ ਦਰਸ਼ਨ ਕਰਨ ਵਾਸਤੇ ਮਾਈ ਗੁਰਦੇਈ ਚੱਲ ਕੇ ਆਈ। ਸੂਖਮ ਵਸਤਰ ਥਾਣ ਇੱਕ ਆਨੇ ਹੋ। ਇਹਨੇ ਬੜਾ ਹੀ ਸੂਖਮ ਸੂਤ ਦਾ ਇੱਕ ਥਾਣ ਕੱਪੜੇ ਦਾ ਲੈ ਕੇ ਮਹਾਰਾਜ ਨੂੰ ਭੇਟਾ ਕਰਨ ਵਾਸਤੇ ਲਿਆਂਦਾ। ਅਰਪਿਓ ਨਮੋ ਕਰੀ ਕਰ ਜੋਰ। ਗੁਰੂ ਸਾਹਿਬ ਦੇ ਅੱਗੇ ਸੂਖਮ ਸੂਤ ਦਾ ਬਣਿਆ ਹੋਇਆ ਕੱਪੜਾ, ਉਹਦਾ ਥਾਣ ਮਹਾਰਾਜ ਦੇ ਅੱਗੇ ਭੇਟਾ ਕੀਤਾ ਤੇ ਦੋਵੇਂ ਹੱਥ ਜੋੜੇ। ਸ੍ਰੀ ਮੁਖ ਤੇ ਪਿਖ ਕਰ ਫੁਰਮਾਇਆ ਹੋ। ਬਿਰਧ ਮਾਈ ਗੁਰਦੇਈ ਨੂੰ ਜਦੋਂ ਕਲਗੀਧਰ ਸਾਹਿਬ ਨੇ ਵੇਖਿਆ ਆਇਆ ਤਾਂ ਮਹਾਰਾਜ ਜੀ ਨੇ ਕਿਹਾ ਸੀ ਉਸ ਸਮੇਂ, ਸਿੱਖਣੀਏ ਜਾ ਚੋਚਿਤ ਲੇਰ। ਮਹਾਰਾਜ ਕਹਿੰਦੇ ਹੇ ਸਿੱਖਣੀਏ, ਹੇ ਮਾਤਾ, ਤੂੰ ਇਹ ਥਾਣ ਲੈ ਕੇ ਆਈ ਹੈ, ਬਸਤਰ ਹਾਜ਼ਰ ਕੀਤਾ, ਇਹ ਤੇਰੇ ਚਿੱਤ ਵਿੱਚ ਕੀ ਚਾਹਨਾ ਹੈ? ਜੋ ਚਾਹੁੰਦੀ ਉਹੀ ਮੰਗ ਲਾ ਹੁਣ। ਕਰ ਬੰਧਨ ਖਤਰਾਣੀ ਪਾਖਿਓ। ਤੇ ਮਹਾਰਾਜ ਦਾ ਬਚਨ ਸੁਣ ਕੇ ਉਦੋਂ ਮਾਈ ਨੇ ਕਿਹਾ ਸੀ ਵੀ ਹੇ ਸੱਚੇ ਪਾਤਸ਼ਾਹ, ਪਾਤਸ਼ਾਹੋ ਮੇਰੀ ਅਰਦਾਸ। ਹੇ ਸਤਿਗੁਰੂ ਜੀ, ਮੇਰੀ ਇਹੀ ਬੇਨਤੀ, ਇਹੀ ਅਰਦਾਸ ਹੈ ਤੁਹਾਡੇ ਚਰਨਾਂ ਚ। ਭਈ ਬਿਰਧਾ ਮੈਂ ਗਮਨਿਓ ਜਾਏ ਨਾ। ਮਹਾਰਾਜ ਮੈਂ ਬਿਰਧ ਹੋ ਗਈ ਹੈ, ਸਰੀਰ ਇੰਨਾ ਬਿਰਧ ਹੈ ਵੀ ਹੁਣ ਮੇਰੇ ਕੋਲ ਤੁਰ ਕੇ ਕਿਤੇ ਜਾਇਆ ਨਹੀਂ ਜਾਂਦਾ। ਕਿਮ ਪਹੁੰਚੋ ਰਾਵਰ ਕੇ ਪਾਸ। ਤੇ ਪਾਤਸ਼ਾਹ ਜੀ, ਮੈਂ ਤੁਹਾਡੇ ਦਰਸ਼ਨ ਕਰਦੀ ਰਹਿਣਾ ਚਾਹੁੰਦੀ ਹਾਂ, ਕਿਉਂਕਿ ਮੈਂ ਹਰ ਸਾਲ ਹੀ ਕੱਪੜਾ ਬਣਾਉਂਦੀ ਹਾਂ ਤੇ ਮੈਨੂੰ ਇਹ ਵੀ ਮੈਂ ਤੁਹਾਨੂੰ ਹਾਜ਼ਰ ਕਰਿਆ ਕਰਾਂ। ਤੇ ਪਾਤਸ਼ਾਹ ਜੀ, ਇਸ ਵਾਰ ਤਾਂ ਮੈਂ ਆ ਗਈ ਹਾਂ, ਹੁਣ ਮੈਂ ਗਾਹ ਚਾਹੁੰਦੀ ਹਾਂ ਵੀ ਤੁਹਾਡੇ ਕੋਲ ਕਿਵੇਂ ਪਹੁੰਚਾਂਗੀ ਅਨੰਦਪੁਰ ਸਾਹਿਬ। ਸੂਖਮ ਸੂਤ ਕਾਤ ਕਰ ਨਿਤ ਹੀ। ਮੇਰਾ ਨਿਤ ਦਾ ਨੇਮ ਹੈ ਵੀ ਮੈਂ ਬਾਕੀ ਕਾਰਜ ਕਰਕੇ ਤੇ ਬਾਣੀ ਪੜ੍ਹਦਿਆਂ ਹੋਇਆਂ ਆਪ ਸੂਤ ਕੱਤਦੀ ਹਾਂ, ਚਰਖਾ ਡਾਹ ਕੇ ਬੜਾ ਬਰੀਕ। ਭੇਟ ਦੇਤ ਮੈਂ ਸੁੰਦਰ ਬਾਸ। ਤੇ ਉਹਦਾ ਮਹਾਰਾਜ ਮੈਂ ਕੱਪੜਾ ਬਣਾ ਕੇ, ਥਾਨ ਬਣਾ ਕੇ ਭੇਟ ਦੇਣਾ ਚਾਹੁੰਦੀ ਹੈ ਵੀ ਮੈਂ ਬਸਤਰ ਆਪ ਜੀ ਨੂੰ ਭੇਟ ਕਰਦੀ ਰਹਾਂ ਹਰ ਸਾਲ। ਕਿਮ ਦਰਸ਼ਨ ਮੁਝ ਪ੍ਰਾਪਤ ਹੋਵੇ। ਮੇਰੀ ਬੇਨਤੀ ਇਹ ਹੈ ਵੀ ਮਹਾਰਾਜ ਮੈਂ ਬਿਰਧ ਹੋ ਗਈ ਹਾਂ, ਦੱਸੋ ਵੀ ਹੁਣ ਤੁਹਾਡੇ ਅਗਾਹਾਂ ਵਾਸਤੇ ਕਿਵੇਂ ਮੈਨੂੰ ਦਰਸ਼ਨ ਪ੍ਰਾਪਤ ਹੋਣਗੇ। ਇਹ ਕਿਮ ਪੂਰਨ ਹੋਵੇ ਆਸ। ਜਿਹੜੀ ਮੇਰੀ ਇਹ ਆਸ ਹੈ ਵੀ ਨਿਤ ਦੀਆਂ ਮੈਂ ਪੂਣੀਆਂ ਕੱਤ ਕੱਤ ਕੇ ਜਦੋਂ ਕੱਪੜਾ ਬੁਣ ਲਵਾਂ ਫਿਰ ਕਿਵੇਂ ਤੁਹਾਨੂੰ ਹਾਜ਼ਰ ਕਰਾਂ, ਤੁਹਾਡੇ ਦਰਸ਼ਨ ਕਿਵੇਂ ਕਰਾਂ। ਸੁਣ ਕਰ ਕਹਿਓ ਬਸਤਰ ਹਮ ਲੈ। ਪਾਤਸ਼ਾਹ ਕਹਿਣ ਲੱਗੇ, ਮਾਈ ਕੋਈ ਨੀ, ਸਮਾਂ ਆਊਗਾ ਤੈਨੂੰ ਸਾਡੇ ਕੋਲ ਆਉਣ ਦੀ ਲੋੜ ਨਹੀਂ ਹੈ, ਅਸੀਂ ਆਪ ਆ ਕੇ ਤੇਰੇ ਕੋਲ ਬਸਤਰ ਲਵਾਂਗੇ। ਜੈ ਤੂੰ ਬਸੇ ਤਸੀਪੁਰ ਆਏ। ਪਾਤਸ਼ਾਹ ਜੀ ਕਹਿੰਦੇ ਵੀ ਜਿੱਥੇ ਤੂੰ ਵੱਸਦੀ ਹੈ ਨਾ, ਜਿਹੜਾ ਤੇਰਾ ਨਗਰ ਹੈ ਭਾਵ ਮਾਛੀਵਾੜਾ, ਉੱਥੇ ਹੀ ਸਾਹਿਬ ਕਹਿੰਦੇ ਤੇਰੇ ਕੋਲ ਆਵਾਂਗੇ। ਆਹ ਜਿਹੜਾ ਥਾਣ ਤੂੰ ਲੈ ਕੇ ਆਈ ਹੈ ਇਹ ਵੀ ਮਹਾਰਾਜ ਕਹਿੰਦੇ ਤੂੰ ਵਾਪਸੀ ਲੈ ਜਾ। ਇੱਕ ਥਾਂ ਜਿਹੜਾ ਹੋਰ ਤੂੰ ਕਹਿੰਦੀ ਹੈ ਵੀ ਕੱਪੜੇ ਦਾ ਮੈਂ ਬੁਣਨਾ ਹੈ, ਇਹ ਦੋਵੇਂ ਥਾਂ ਤੇਰੇ ਘਰੋਂ ਹੀ ਆ ਕੇ ਅਸੀਂ ਸਮਾਂ ਆਵੇਗਾ ਲਵਾਂਗੇ। ਕਾਤ ਬਣਾਏ ਤਿਆਰ ਕਰ ਰਹੀ ਹੈ। ਉਹ ਬਸ ਮਹਾਰਾਜ ਕਹਿੰਦੇ ਵੀ ਸੂਤ ਕੱਤ ਕੇ ਤੇ ਕੱਪੜਾ ਬੁਣ ਕੇ ਤਿਆਰ ਕਰਕੇ ਰੱਖੀ, ਆ ਵੀ ਥਾਣ ਕੱਪੜੇ ਦਾ ਲੈ ਜਾ ਤੇ ਇੱਕ ਹੋਰ ਬਣਾ ਲਾ, ਜਦੋਂ ਦੋਵੇਂ ਇਕੱਠੇ ਹੋ ਜਾਣਗੇ ਅਸੀਂ ਆਪ ਤੇਰੇ ਕੋਲੋਂ ਆ ਕੇ ਤੇਰੇ ਨਗਰ ਚੋਂ ਲੈ ਲਵਾਂਗੇ। ਪਹਿਰਾਂਗੇ ਨਿਜ ਅੰਗ ਸਜਾਏ। ਫਿਰ ਪਾਤਸ਼ਾਹ ਕਹਿੰਦੇ ਕੱਪੜਾ ਇਕੱਲਾ ਲਵਾਂਗੇ ਨੀ ਮਾਤਾ, ਤੈਨੂੰ ਬੁਲਾ ਕੇ ਕੱਪੜਾ ਲੈ ਕੇ ਫਿਰ ਸਿਉਂ ਕੇ ਆਪਣੇ ਸਰੀਰ ਤੇ ਵੀ ਪਹਿਨਾਂਗੇ। ਮਹਾਰਾਜ ਸਾਹਿਬ ਜੀ ਭਵਿੱਖ ਦੇ ਬਾਰੇ ਪਹਿਲਾਂ ਜਾਣਦੇ ਸਨ,
ਵੀ ਇਸ ਚਮਕੌਰ ਸਾਹਿਬ ਦੀ ਧਰਤੀ 'ਤੇ ਫਿਰ ਆਉਣਾ ਹੈ ਅਤੇ ਉਦੋਂ ਜਦੋਂ ਆਉਣਾ ਹੈ ਉਦੋਂ ਹਾਲਾਤ ਹੋਰ ਹੋਣਗੇ। ਇਸ ਵੇਲੇ ਹਾਲਾਤ ਹੋਰ ਹਨ। ਸਾਹਿਬ ਕਹਿੰਦੇ ਤੇਰੇ ਮਾਈ ਕੱਪੜੇ ਨੂੰ ਅਸੀਂ ਵਸਤਰ ਬਣਾ ਕੇ ਪਹਿਨਾਂਗੇ ਵੀ ਅਤੇ ਤੇਰੇ ਕੋਲੋਂ ਆ ਕੇ ਲੈ ਕੇ ਵੀ ਜਾਵਾਂਗੇ। ਮਹਾਂ ਪ੍ਰਸਾਦ ਅਚੋਲੇ ਅਮਤੇ। ਇਸ ਤਰ੍ਹਾਂ ਸਾਹਿਬ ਕਹਿੰਦੇ ਵੀ ਹੁਣ ਤਾਂ ਕੜਾ ਪ੍ਰਸ਼ਾਦ ਦੀ ਦੇਗ ਬਣੀ ਆ, ਲੈ ਮਾਈ ਇਹ ਪ੍ਰਸ਼ਾਦ ਛਕ ਅਤੇ ਆਪਣੇ ਘਰੇ ਚਲੀ ਜਾ। ਕਹਿ ਸਤਿਗੁਰ ਦੀਏ ਸੁਖਾਏ। ਇਸ ਤਰ੍ਹਾਂ ਸਾਹਿਬ ਸੰਗਤ ਜੀ ਕਹਿ ਕੇ ਮਹਾਰਾਜ ਨੇ ਪ੍ਰਸ਼ਾਦ ਦਿੱਤਾ ਅਤੇ ਮਾਤਾ ਨੇ ਛਕ ਲਿਆ ਪ੍ਰੇਮ ਦੇ ਨਾਲ। ਅਨੰਦਪੁਰ ਸਦਨ ਸਿਧਾਰੀ। ਮਾਤਾ ਤੇ ਬਹੁਤ ਆਨੰਦਿਤ ਹੋ ਗਈ ਵੀ ਮਹਾਰਾਜ ਕਹਿੰਦੇ ਵੀ ਅਸੀਂ ਤੇਰੇ ਨਗਰ 'ਚ ਹੀ ਆ ਕੇ ਤੇਰੇ ਕੋਲ ਕੱਪੜੇ ਲਵਾਂਗੇ, ਦਰਸ਼ਨ ਦਿਆਂਗੇ ਤੇ ਆਪਣੇ ਘਰੇ ਚਲੇ ਗਈ ਮਾਛੀ ਵਾਲੇ। ਕਾਤ ਬਸਤਰ ਤਿੰਨ ਧਰਿਓ ਬਣਾਏ। ਉਹ ਮਾਈ ਗੁਰਦੇਈ ਕੀ ਕਰਦੀ ਵੀ ਨੇਤੀ ਕਹਿੰਦੇ ਚਰਖਾ ਡਾਹ ਕੇ ਪੂਣੀਆਂ ਕੱਤ ਕੇ ਫਿਰ ਉਹ ਬੁਣਦੀ ਹੈ, ਕੱਪੜਾ ਬਣਾਉਂਦੀ ਹੈ। ਕਿਸ ਕੋ ਕਹਿਓ ਹਤੋ ਜਿਮ ਪੂਰਬ। ਜਿਵੇਂ ਮਹਾਰਾਜ ਨੇ ਉਹਨੂੰ ਪਹਿਲਾਂ ਕਿਹਾ ਸੀ, ਉਹਨੇ ਪਹਿਲਾਂ ਇੱਕ ਥਾਂ ਤੇ ਇੱਕ ਥਾਂ ਹੋਰ ਕੱਤ ਕੇ ਕੱਪੜਾ ਤਿਆਰ ਕਰਕੇ ਰੱਖਿਆ ਤੇ ਨਿਤ ਚੇਤੇ ਕਰਦੀ ਹੈ ਵੀ ਮਹਾਰਾਜ ਕਹਿੰਦੇ ਸੀ ਤੇਰੇ ਕੋਲ ਜ਼ਰੂਰ ਆਵਾਂਗੇ, ਪਤਾ ਨਹੀਂ ਕਦੋਂ ਆਉਣਗੇ। ਉਹ ਬਚਨ ਮਹਾਰਾਜ ਨੇ ਚੇਤਾ ਕੀਤਾ ਆ ਜਦੋਂ ਗੁਲਾਬੇ ਮਸੰਦ ਦੇ ਚੁਬਾਰੇ ਦੇ ਵਿੱਚ ਸਾਹਿਬ ਜੀ ਬਿਰਾਜਮਾਨ ਨੇ। ਸੋ ਸਿਮਰਨ ਕਰ ਗੁਰ ਤਿਸ ਕਾਲ। ਉਸ ਵੇਲੇ ਜਦੋਂ ਗੁਲਾਬੇ ਮਸੰਦ ਨੇ ਕਿਹਾ ਨਾ ਵੀ ਮਹਾਰਾਜ ਚਲੇ ਜਾਓ ਤੇ ਸਾਹਿਬ ਕਹਿੰਦੇ ਵੀ ਠੀਕ ਹੈ ਪਰ ਇਉਂ ਕਰ ਵੀ ਤੈਨੂੰ ਅਸੀਂ ਇੱਕ ਕੰਮ ਦੱਸਦੇ ਹਾਂ। ਕਹਿਓ ਗੁਲਾਬੇ ਸੋ ਤਿਸ ਛਿਨ ਮਹਿ। ਉਸ ਵੇਲੇ ਚੇਤਾ ਕਰਕੇ ਵੀ ਮਾਈ ਕੋ ਬਸਤਰ ਵੀ ਲੈਣੇ, ਆਪਾਂ ਜਿਹੜੇ ਕਾਰਜ ਦੇ ਵਾਸਤੇ ਉਹਨੂੰ ਕਿਹਾ ਸੀ ਉਹ ਬਚਨ ਵੀ ਉਹਦਾ ਹੁਣ ਪੂਰਾ ਕਰਨਾ ਜੋ ਪ੍ਰਣ ਕੀਤਾ ਸੀ, ਜੋ ਉਹਦੇ ਨਾਲ ਬਚਨ ਪੁਗਾਇਆ ਤੇ ਗੁਲਾਬੇ ਮਸੰਦ ਨੂੰ ਮਹਾਰਾਜ ਜੀ ਕਹਿਣ ਲੱਗੇ। ਸਤਰਾਣੀ ਜੋ ਬ੍ਰਿਧਾ ਵਿਸਾਲ। ਮਹਾਰਾਜ ਕਹਿੰਦੇ ਵੀ ਗੁਲਾਬਿਆ ਇਉਂ ਕਰ ਵੀ ਚਲੇ ਤੇ ਜਾਂਦੇ ਆ, ਪਹਿਲਾਂ ਇੱਥੇ ਨਗਰ ਦੇ ਵਿੱਚ ਆ ਇੱਕ ਖੱਤਰੀਆਂ ਦੀ ਕੁੱਲ ਚੋਂ ਬਿਰਧ ਮਾਈ ਆ ਗੁਰਦੇ, ਉਹ ਉਸ ਮਾਤਾ ਦੇ ਘਰ ਦੇ ਵਿੱਚ ਕਰੋ ਹਕਾਰਨ ਸੰਗ ਸੁਆਲੋ। ਜਾਓ ਮਾਈ ਨੂੰ ਲੱਭ ਕੇ ਤੇ ਆਵਾਜ਼ ਮਾਰ ਕੇ ਆਪਣੇ ਨਾਲ ਸਾਡੇ ਕੋਲ ਲੈ ਕੇ ਆ, ਸਾਡੇ ਬਾਰੇ ਦੱਸਦੀ ਵੀ ਤੈਨੂੰ ਗੁਰੂ ਸਾਹਿਬ ਜੀ ਚੇਤੇ ਕਰਦੇ ਨੇ। ਜਿਸ ਕੀ ਪੂਰੇ ਕਾਮਨਾ ਹਾਲ। ਆਹੋ ਮਾਈ ਦੀ ਜੋ ਦਿਲ ਦੀ ਭਾਵਨਾ ਹੈ ਅਸੀਂ ਜਮਨੇ ਆ ਵੀ ਜਾਣ ਤੋਂ ਪਹਿਲਾਂ ਉਹਦੀ ਵੀ ਕਾਮਨਾ ਉਹਦੀ ਵੀ ਖਾਹਿਸ਼ ਪੂਰੀ ਕਰ ਦਈਏ। ਸੁਣ ਤੋ ਹੁਕਮ ਕੋ ਗਯੋ ਤੁਰਤ ਤਬ। ਮਹਾਰਾਜ ਦਾ ਹੁਕਮ ਸੁਣ ਕੇ ਪਹਿਲਾਂ ਦੇ ਗੁਲਾਬਾ ਹੈਰਾਨ ਹੋ ਗਿਆ ਹੈ ਵੀ ਮਹਾਰਾਜ ਸਾਹਿਬ ਜੀ ਇੱਥੇ ਪਹਿਲਾਂ ਤਾਂ ਆਏ ਨਹੀਂ ਸੀ, ਪਰ ਫਿਰ ਵੀ ਕਹਿੰਦੇ ਵੀ ਉਹ ਫਲਾਨੇ ਪਾਸੇ ਮਾਈ ਦਾ ਘਰ ਹੈ ਵੀ ਉਹਨੂੰ ਲੈ ਕੇ ਆਓ। ਮਹਾਰਾਜ ਦਾ ਹੁਕਮ ਮੰਨਿਆ ਤੇ ਗੁਲਾਬਾ ਮਸੰਦ ਉਸ ਬਿਰਧ ਮਾਤਾ ਨੂੰ ਲੱਭਦਾ ਹੋਇਆ ਉਹਦੇ ਘਰ ਵੱਲ ਨੂੰ ਚੱਲ ਪਿਆ। ਜਹਾਂ ਸਦਨ ਤੋਂ ਖੋਜ ਉਤਾਲ। ਜਿੱਥੇ ਉਸ ਮਾਈ ਗੁਰਦੇਈ ਦਾ ਘਰ ਸੀ ਬੜੀ ਛੇਤੀ ਦੇ ਨਾਲ, ਕਿਉਂਕਿ ਗੁਲਾਬਾ ਕਾਹਲੀ ਜਿਹਾ ਵੀ ਜਿੰਨੀ ਕੰਮ ਛੇਤੀ ਹੋਊਗਾ ਮਹਾਰਾਜ ਜਾਣਗੇ, ਤੇ ਉਸ ਮਾਈ ਦਾ ਘਰ ਲੱਭ ਲਿਆ ਇਸਨੇ। ਭੇਤ ਬਤਾਇਓ ਸਗਲ ਗੁਰੂ ਕੋ। ਮਾਈ ਦੇ ਕੋਲ ਜਾ ਕੇ ਕਹਿਣ ਲੱਗਾ ਮਾਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਹਨ, ਸੁਣ ਹਰਖੀ ਪਰਖੀ ਸਭ ਬਾਤ। ਇਹ ਗੱਲ ਜਦੋਂ ਕੰਨਾਂ 'ਚ ਪਈ ਮਾਤਾ ਦੇ ਤੇ ਸਰੀਰ ਦੇ ਲੂੰ ਖੰਡੇ ਖੜੇ ਹੋ ਗਏ। ਬਿਰਧ ਮਾਤਾ ਜੀ ਦੇ ਲੱਕ ਦੇ ਵਿੱਚ ਕੁੱਬ ਪਿਆ ਸੀ, ਉਹਦਾ ਇੱਕਦਮ ਐਨ ਖੜੀ ਹੋ ਗਈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਨੇ। ਕਹਿੰਦਾ ਹਾਂ। ਉਹ ਕਹਿੰਦੀ ਸੱਚੀਓ ਮਹਾਰਾਜ ਆਏ ਨੇ? ਗੁਲਾਬਾ ਕਹਿੰਦਾ ਹਾਂ ਮੇਰੇ ਘਰੇ ਬੈਠੇ ਨੇ, ਮੇਰੇ ਘਰੇ ਆਏ ਨੇ। ਤੇ ਮਾਤਾ ਦਾ ਖੁਸ਼ੀ ਦਾ ਸਾਥ ਸੰਗਤ ਕੋਈ ਟਿਕਾਣਾ ਨਾ ਰਿਹਾ। ਸੁਣ ਹਰਖੀ ਪਰਖੀ ਸਭ ਬਾਤ। ਉਹ ਗੱਲ ਨੂੰ ਚੇਤੇ ਕਰਕੇ ਪਰਖਿਆ ਵੀ ਵਾਕਿਆ ਹੀ ਮਹਾਰਾਜ ਨੇ ਚਮਕੌਰ ਸਾਹਿਬ ਮੈਨੂੰ ਕਿਹਾ ਸੀ, ਕਹਿੰਦੇ ਸੀ ਵੀ ਤੇਰੇ ਘਰੇ ਹੀ ਤੇਰੇ ਨਗਰ 'ਚ ਹੀ ਆਵਾਂਗੇ ਮਾਈ, ਉਦੋਂ ਆ ਕੇ ਤੇਰੇ ਬਸਤਰ ਲਵਾਂਗੇ। ਸੂਖਮ ਬਸਤਰ ਥਾਣ ਦਵੈ ਲੈ ਕਰ। ਚੇਤਾ ਕਰਕੇ ਤੇ ਸੂਖਮ ਬਰੀਕ ਸੂਤ ਦੇ ਬਣੇ ਹੋਏ ਉਹ ਕੱਪੜਿਆਂ ਦੇ ਦੋ ਥਾਣ ਮਾਈ ਨੇ ਨਾਲ ਲੈ ਲਏ। ਚੱਲੇ ਆਈ ਬਿਰਧਾ ਉਤਲਾ। ਹੈ ਤਾਂ ਮਾਤਾ ਬਿਰਧ ਹੈ, ਉਂਝ ਚੱਲਦੀ ਤਾਂ ਸਹੀਜੇ ਸਹੀਜੇ ਸੀ ਪਰ ਗੁਰੂ ਦੇ ਪ੍ਰੇਮ ਦੀ ਖਿੱਚੀ ਬੜੀ ਛੇਤੀ ਚੱਲ ਕੇ ਆ ਗਈ। ਤਾਰੇ ਕੋਰ ਕਰ ਜੋਰਨ ਮੌਕਾ। ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਅੱਗੇ ਭੇਟਾ ਰੱਖੇ ਦੋਵੇਂ ਕੱਪੜੇ ਦੇ ਥਾਂ ਤੇ ਮੱਥਾ ਟੇਕਿਆ। ਹੇਰ ਹੇਰ ਕਰ ਸੁੰਦਰ ਗਾਤ। ਮਹਾਰਾਜ ਦੇ ਸੁੰਦਰ ਸਰੂਪ ਨੂੰ ਵੇਖ ਵੇਖ ਕੇ ਮਾਈ ਨਿਹਾਲ ਹੁੰਦੀ ਬਲਹਾਰ ਸਦਕੇ ਜਾਂਦੀ ਮਾਤਾ। ਅਦਕ ਮੁਦਤ ਮਨ ਪ੍ਰੇਮ ਉਦਤ ਹੋਏ। ਕਹਿੰਦੇ ਬਹੁਤ ਹੀ ਖੁਸ਼ ਹੋਈ ਤੇ ਜਿਹੜਾ ਮਨ ਹੈ ਮਨ ਦੇ ਵਿੱਚ ਮਾਈ ਦੇ ਬਹੁਤਾ ਹੀ ਪ੍ਰੇਮ ਪੈਦਾ ਹੋ ਆਇਆ। ਧਨ ਭਾਗ ਮੈਂ ਪਿਖ ਸਕਿਆਤ। ਕਹਿੰਦੀ ਮਹਾਰਾਜ ਮੇਰੇ ਧਨ ਭਾਗ ਨੇ, ਮੈਂ ਸਾਖਿਆਤ ਤੁਹਾਡੇ ਦਰਸ਼ਨ ਕਰ ਲਏ। ਗੁਰ ਪ੍ਰਸੰਨ ਹੋਏ ਕਹਿਓ ਤਾਏ ਕੋ। ਕਲਗੀਧਰ ਮਹਾਰਾਜ ਜੀ ਬੜੇ ਪ੍ਰਸੰਨ ਹੋ ਕੇ ਕਹਿਣ ਲੱਗੇ ਮਾਤਾ ਨੂੰ
भेट अंत की हमने ली। महाराज कहिंदे माई हुण होर कोई खास ना रखी है, तेरी अंतम अखीरली भेटा सी बस, हुण इह असीं तेरे कोल लै लई आ। अंत समा पूनियो अब तेरो, हुण तैनूं होर सूत साध कत्तण दी लोड़ नहीं, तेरा अंत दा समा नेड़े आ गया, तेरा समा पुग गया। ज्ञानी ज्ञान सिंह जी ने लिखिया, महाराज ने दस्या सी माई 15 दिन रह गए ने, ਇਹ 15 ਦਿਨ ਹੁਣ ਆਖਰੀ ਭੇੜਾ ਸੀ ਤੇਰੀ, ਉਹ ਅਸੀਂ ਲੈ ਲਈ ਆ। ਤਜ ਤਨੇ ਉੱਤਮ ਪਦ ਕੋ ਦੀਨ, ਤਦ ਨਿਹਾਲ ਹੋਈ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੋਈ, ਜਦੋਂ ਸਰੀਰ ਛੱਡ ਕੇ ਜਾਏਗੀ ਤਾਂ ਸੱਚਖੰਡ ਜਾਵੇਂਗੀ। ਕਰ ਦਰਸ਼ਨ ਕੋ ਗਮਨੀ ਸੋਪਨ, ਆਏ ਮਹਾਰਾਜ ਦੇ ਦਰਸ਼ਨ ਕੀਤੇ, ਸਾਹਿਬਾਂ ਨੂੰ ਮੱਥਾ ਟੇਕ ਕੇ ਨਮਸਕਾਰ ਕੇ ਨਮਸਕਾਰ ਕਰਕੇ ਗੁਰਾਂ ਦੀ ਆਗਿਆ ਨਾਲ ਮਾਈ ਘਰ ਨੂੰ ਚੱਲ ਆਈ। ਵਾਕ ਗੁਲਾਬੇ ਸਨ ਗੁਰ ਕੀਨ, ਇਧਰ ਮਗਰੋਂ ਗੁਲਾਬੇ ਮਸੰਦ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ। ਤੁਰਤ ਸੇਵਾ ਪਾਤਸ਼ਾਹ ਕਹਿੰਦੇ, ਭਾਈ ਗੁਲਾਬੇ ਫਿਰ ਠੀਕ ਆ, ਹੁਣ ਸਾਡੀ ਤਿਆਰੀ ਆ, ਆ ਜਿਹੜੇ ਦੋਵੇਂ ਥਾਂ ਨੇ ਨਾ ਇਹ ਲੈ ਜਾ, ਤੇ ਜਿਹੜਾ ਕੋਈ ਦਰਜੀ ਆ ਨਾ ਕੱਪੜੇ ਸਿਉਣ ਵਾਲਾ ਉਹਦੇ ਕੋਲ ਜਾ ਕੇ ਸਾਡੇ ਵੀ ਬਸਤਰ ਆ, ਸਿੰਘਾਂ ਦੇ ਵੀ ਬਸਤਰ ਚੋਲੇ ਬਣਾ ਕੇ ਲੈ ਆ। ਦਰ ਪਹਿਰਾਹਣ ਬਣੇ ਨਵੀਨ, ਆਏ ਨਵੇਂ ਕਹਿੰਦੇ ਵੀ ਜਿਹੜੇ ਸਰੀਰ ਦੇ ਉੱਤੇ ਪਹਿਨਣ ਵਾਲੇ ਬਸਤਰ ਹਨ ਛੇਤੀ ਤਿਆਰ ਕਰਕੇ ਲਿਆ, ਵੀ ਸਾਡੇ ਲਈ ਵੀ ਏਦਾਂ ਦਾ ਸਾਹਿਬਾਂ ਨੇ ਦੱਸ ਦਿੱਤਾ ਜਿਵੇਂ ਉੱਚ ਦੇ ਪੀਰ ਪਹਿਨਦੇ ਸੀ, ਵੀ ਸਿੱਖਾਂ ਲਈ ਵੀ ਏਦਾਂ ਦੇ ਬਣਾ ਕੇ ਲੈ ਆ। ਸੁਣ ਕਰ ਜਾਏ ਤਿਆਰ ਕਰ ਬਾਬਾ, ਮਹਾਰਾਜ ਸਾਹਿਬ ਜੀ ਦਾ ਹੁਕਮ ਸੁਣ ਕੇ ਜਾ ਕੇ ਉਸੇ ਵੇਲੇ ਜਿਹੜਾ ਦਰਜੀ ਸੀ ਉਹਦੇ ਕੋਲੋਂ ਤਿਆਰ ਕਰਵਾਏ ਗੁਲਾਬੇ ਨੇ ਬਸਤਰ। ਇੱਕ ਚਾਦਰ ਅਰ ਗਰਤੀ ਚੀਰ, ਮਹਾਰਾਜ ਸਾਹਿਬ ਦੇ ਵਾਸਤੇ ਜਿੱਥੇ ਇੱਕ ਚੋਲਾ ਤਿਆਰ ਕਰਾਇਆ ਏ, ਇੱਕ ਮਹਾਰਾਜ ਦੇ ਉੱਪਰ ਲੈਣ ਲਈ ਚਾਦਰਾ ਵੀ ਇਹਨੇ ਤਿਆਰ ਕਰਾਇਆ। ਬਹੁਰ ਕਹਿਓ ਕਰ ਸ਼ਾਮ ਪਰਨ ਪਟ, ਬਸਤਰ ਸਿਉਂ ਕੇ ਗੁਲਾਬਾ ਮਸੰਦ ਲੈ ਆਇਆ, ਤੇ ਫਿਰ ਸਾਹਿਬ ਕਹਿੰਦੇ ਵੀ ਹੁਣ ਇਹਨਾਂ ਨੂੰ ਸ਼ਿਆਮ ਰੰਗ, ਭਾਵ ਕਿ ਇਹਨਾਂ ਨੂੰ ਸਾਹਿਬ ਕਹਿੰਦੇ ਸੁਰਮਈ ਰੰਗ ਕਰਾ ਕੇ ਲਿਆ, ਨੀਲਾ ਰੰਗ ਕਰਾ ਕੇ ਲਿਆ ਬਸਤਰਾਂ ਨੂੰ। ਲੈ ਕਰ ਆਵੋ ਹਮਰੇ ਤੀਰ, ਤੇ ਜਦੋਂ ਮਹਾਰਾਜ ਸਾਹਿਬ ਜੀ ਕਹਿੰਦੇ ਵੀ ਬਸਤਰ ਰੰਗੇ ਜਾਣਗੇ ਫਿਰ ਸਾਡੇ ਕੋਲ ਲੈ ਕੇ ਆਵੀਂ, ਤੇ ਸਾਧ ਸੰਗਤ ਜੀ ਗਿਆਨੀ ਗਿਆਨ ਸਿੰਘ ਜੀ ਨੇ ਥੋੜਾ ਖੋਲ ਕੇ ਲਿਖਿਆ ਏ ਵੀ ਇਹ ਗੁਲਾਬਾ ਮਸੰਦ ਗਿਆ ਜਦੋਂ ਲਲਾਰੀ ਦੇ ਕੋਲ, ਤੇ ਉਹ ਕਹਿਣ ਲੱਗਾ ਵੀ ਅਜੇ ਜਿਹੜਾ ਮੱਟ ਹੈ ਨਾ ਇਹ ਉੱਠਿਆ ਨਹੀਂ, ਅਜੇ ਰੰਗ ਚੰਗੀ ਤਰ੍ਹਾਂ ਜਿਹੜਾ ਇਹ ਬਣਿਆ ਨਹੀਂ, ਇਹ 4-5 ਦਿਨ ਲੱਗਣਗੇ, ਤੇ ਜੇ ਇੱਦਾਂ ਰੰਗ ਕੀਤਾ ਤੇ ਫਿਰ ਕੱਪੜੇ ਜਿਹੜੇ ਨੇ ਉਹਨਾਂ ਨੂੰ ਰੰਗ ਚੜ੍ਹਨਾ ਨਹੀਂ ਪੂਰਾ। ਇਹਨੇ ਮਹਾਰਾਜ ਨੂੰ ਆ ਕੇ ਫਿਰ ਦੱਸਿਆ ਵੀ ਮਹਾਰਾਜ ਲਲਾਰੀ ਕਹਿੰਦਾ ਵੀ 4-5 ਦਿਨ ਲੱਗਣੇ ਨੇ, ਹਜੇ ਰੰਗ ਜਿਹੜਾ ਹੈ ਉਹ ਮੱਟੀ ਉੱਠੀ ਨਹੀਂ ਹੈ, ਰੰਗ ਚੰਗੀ ਤਰ੍ਹਾਂ ਤਿਆਰ ਨਹੀਂ ਹੋਇਆ। ਸਾਹਿਬ ਜੀ ਕਹਿੰਦੇ ਵੀ ਉਹਨੂੰ ਜਾ ਕੇ ਕਹਿ ਵੀ ਮੱਠੀ ਉੱਟੀ ਆ, ਤੂੰ ਵੇਖ ਤਾਂ ਸਹੀ ਤੇਰਾ ਜਿਹੜਾ ਮੱਟ ਹੈ ਉਹ ਉੱਠਿਆ ਏ। ਉਹਨੂੰ ਕਹਾ ਬਸ ਬਿਲਕੁਲ ਰੰਗ ਤਿਆਰ ਕਰ, ਇਹ ਬਸਤਰਾਂ ਨੂੰ ਨੀਲਾ ਜਿਹਾ ਰੰਗ ਕਰ ਦੇ। ਮਹਾਰਾਜ ਸਾਹਿਬ ਦਾ ਹੁਕਮ ਮੰਨ ਕੇ ਲਲਾਰੀ ਨੇ ਜਦੋਂ ਵੇਖਿਆ ਵੀ ਵਾਕਿਆ ਹੀ ਉਹ ਜਿਹੜੀ ਮੱਟੀ ਸੀ ਉਹ ਉੱਠੀ ਹੋਈ ਸੀ, ਬਿਲਕੁਲ ਬਸਤਰ ਜਿਹੜੇ ਸਨ ਉਹ ਰੰਗਣ ਵਾਸਤੇ ਤਿਆਰ ਸੀ। ਫਿਰ ਉਹਦੇ ਵਿੱਚ ਚੋਲੇ ਰੰਗੇ, ਸੁਰਮਈ ਰੰਗ ਕਹਿ ਦਿੰਦੇ ਨੇ, ਨੀਲਾ ਰੰਗ, ਉਹ ਰੰਗ ਦੇ ਨਾਲ ਬਸਤਰ ਰੰਗੇ, ਅਤੇ ਇੱਥੋਂ ਤੀਕਰ ਵੀ ਕਹਿੰਦੇ ਵੀ ਇਹ 'ਤੇ ਬਖਸ਼ਿਸ਼ ਹੋਈ ਸੀ। ਮਹਾਰਾਜ ਸਾਹਿਬ ਜੀ ਕਹਿਣ ਲੱਗੇ ਵੀ ਰੰਗ ਰੁੰਗ ਪਾਉਣ ਦੀ ਤੈਨੂੰ ਲੋੜ ਹੀ ਨਹੀਂ ਹੈ, ਇਹ ਜਿਹੜਾ ਰੰਗ ਤੂੰ ਮਨ ਵਿੱਚ ਸੋਚੇਂਗਾ ਉਹੀ ਰੰਗ ਤਿਆਰ ਹੋ ਜਾਇਆ ਕਰੂ, ਪਰ ਉਹਨਾਂ ਚਿਰ ਜਿੰਨਾ ਚਿਰ ਕਿਸੇ ਨੂੰ ਜਾ ਕੇ ਭੇਦ ਨਹੀਂ ਖੋਲੇਗਾ, ਜਦੋਂ ਕਿਸੇ ਨੂੰ ਦੱਸ ਦੇਗਾ ਵੀ ਮੇਰਾ ਤਾਂ ਰੰਗ ਆਪੇ ਹੀ ਤਿਆਰ ਹੁੰਦਾ, ਸਾਹਿਬ ਕਹਿੰਦੇ ਫਿਰ ਉਹ ਕਲਾ ਵੀ ਖਤਮ ਹੋ ਜਾਏਗੀ। ਇਹ ਮਹਾਰਾਜ ਦਾ ਹੁਕਮ ਮੰਨ ਕੇ ਉਹ ਲਲਾਰੀ ਦੇ ਕੋਲ ਨਿਸ਼ਾਨੀ ਵੀ ਦੱਸੀ ਦੀ ਹੈ ਵੀ ਹਾਲਾਂ ਤੀਕਰ ਮਹਾਰਾਜ ਦਾ ਹੁਕਮਨਾਮਾ, ਸਾਹਿਬਾਂ ਦੇ ਬਸਤਰ ਰੰਗਣ ਵਾਸਤੇ ਗੁਲਾਬਾ ਮਸੰਦ ਗਿਆ ਏ, ਤੇ ਲਲਾਰੀ ਨੇ ਮੱਟੀ ਵਿੱਚ ਪਾ ਕੇ ਬਸਤਰਾਂ ਨੂੰ ਨੀਲਾ ਰੰਗ ਚਾੜ ਦਿੱਤਾ। ਨਬੀ ਗਨੀ ਖਾਂ ਤਬ ਚੱਲੇ ਆਏ, ਪਰ ਜਦੋਂ ਬਸਤਰ ਤਿਆਰ ਹੋ ਗਏ ਉਧਰੋਂ ਨਬੀ ਖਾਨ ਤੇ ਗਨੀ ਖਾਨ ਵੀ ਦੋਵੇਂ ਭਾਈ ਚੱਲ ਕੇ ਆ ਗਏ। ਨਿਕਸਣ ਭੇਵ ਕਯੋ ਗੁਰ ਤੀਰ, ਕਲਗੀਧਰ ਮਹਾਰਾਜ ਸਾਹਿਬ ਜੀ ਨੇ ਉਸ ਵੇਲੇ ਦੱਸਿਆ, ਮਹਾਰਾਜ ਦੇ ਕੋਲ ਆਏ ਵੀ ਸਾਹਿਬ ਜੀ ਹੁਣ ਕਿਵੇਂ ਇੱਥੋਂ ਨਿਕਲਣ ਦੀ ਤਿਆਰੀ, ਕਿਵੇਂ ਹੁਕਮ ਹੈ, ਤਾਂ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਾਰਾ ਹੀ ਭੇਦ ਇਹਨਾਂ ਦੋਵਾਂ ਨੂੰ ਦੱਸਿਆ। ਲਿਓ ਪ੍ਰਿਆਂਕੀ ਉਠਾਏ ਸੀਸ ਪਰ, ਮਹਾਰਾਜ ਜੀ ਕਹਿੰਦੇ ਵੀ ਇੱਕ ਪਲੰਘਾ ਲਿਆਓ, ਪਲੰਘੇ ਦੇ ਉੱਤੇ ਸੋਹਣੀ ਵਿਛਾਈ ਕਰੋ, ਅਸੀਂ ਉੱਤੇ ਬਿਰਾਜਮਾਨ ਹੋਵਾਂਗੇ, ਤੁਸੀਂ ਆਪਣੇ ਸਿਰ ਤੇ ਚੁੱਕ ਲਿਓ 4 ਜਾਣੇ। ਪਲੰਘਾ ਤੁਰਕਣ ਭੀਰ ਬਹੀਰ, ਆ ਸਾਰੀ ਗੱਲ ਗੁਰੂ ਧੀਰਜ ਧਾਰੀ ਦਸਮ ਪਾਤਸ਼ਾਹ ਨੇ ਕਹੀ। ਨਿਕਸਨ ਭੇਵ ਕਹਿਓ ਗੁਰ ਧੀਰ, ਧੀਰਜ ਧਾਰੀ ਸਤਿਗੁਰਾਂ ਨੇ ਕਿਵੇਂ ਇੱਥੋਂ ਆਪਾਂ ਘੇਰੇ 'ਚੋਂ ਜਾਣਾ,
ਉਹ ਜਦੋਂ ਸਾਰੀ ਜੁਗਤੀ ਦੱਸੀ ਹੈ ਵੀ ਇੱਕ ਪਲੰਘਾ ਲਿਆਓ ਆਪਣੇ ਸਿਰ 'ਤੇ ਚੱਕੋ ਜਿੱਥੇ ਤੁਰਕਾਂ ਦੀ ਭੀੜਾਂ ਦੀ ਭੀੜ ਫੌਜ ਆਈ ਹੈ ਆਪਾਂ ਉਹਦੇ ਵਿੱਚੋਂ ਨਿਕਲ ਕੇ ਜਾਵਾਂਗੇ। ਸੁੰਦਰ ਲੀਨ ਪ੍ਰਿਅੰਕ ਏਕ ਤਬ ਮਹਾਰਾਜ ਦਾ ਵਚਨ ਮੰਨ ਕੇ ਇੱਕ ਬੜਾ ਸੋਹਣਾ ਪਲੰਘਾ ਲੈ ਆਉਂਦਾ। ਸੂਖਮ ਆਸਤਰਨ ਤੇ ਛਾਏ ਸੋਹਣੇ ਬਰੀਕ ਕਹਿੰਦੇ ਸੂਤ ਦੇ ਬਣੇ ਹੋਏ ਵਸਤਰਾਂ ਦੇ ਨਾਲ ਉਹਨੂੰ ਢੱਕ ਲਿਆ ਵਿਛਾਈ ਕਰ ਦਿੱਤੀ। ਚੌ ਪਾਵਣ ਸਨ ਪੰਖ ਮੋਰ ਕੇ ਜਿਹੜੇ ਚਾਰ ਪਾਵੇ ਸਨ ਪਲੰਘੇ ਦੇ ਮੰਜੇ ਦੇ ਉਹਨਾਂ ਦੇ ਮੋਰ ਦੇ ਪੰਖ ਖੰਭ ਦੇ ਜਿਹੜੇ ਸਨ ਉਹ ਖੜੇ ਕਰ ਦਿੱਤੇ ਬੰਨ ਦਿੱਤੇ। ਬਾਂਦੇ ਆਚੀ ਰੀਤ ਬਣਾਏ ਬੜੇ ਸੋਹਣੇ ਬਣਾ ਕੇ ਉਹ ਬੰਨੇ ਹਨ ਜਿਵੇਂ ਉੱਚਦੇ ਪੀਰ ਲੱਗਣ। ਅਪਰ ਸ਼ਰੀ ਬਾਂਦੀ ਸੰਗ ਤਿਨਕੇ ਫਿਰ ਨਾਲ ਚਾਰ ਛੜੀਆਂ ਭਾਵ ਚਾਰ ਸੋਟੀਆਂ ਜਿਹੜੀਆਂ ਉਹ ਵੀ ਉੱਚੀਆਂ ਕਰਕੇ ਚੌਵਾਂ ਪਾਵਿਆਂ ਦੇ ਨਾਲ ਬੰਨ ਦਿੱਤੀਆਂ ਤੇ ਜੋ ਉਹ ਚਾਰ ਸੋਟੀਆਂ ਤਾਂ ਨੂੰ ਬੰਨੀਆਂ ਨੇ ਸਿਟੀਆਂ ਉਹਨਾਂ ਦੇ ਉੱਤੇ ਇੱਕ ਚਾਦਰਾ ਜਿਹਾ ਵੀ ਤਾਣ ਦਿੱਤਾ। ਹਿਤ ਛਾਇਆ ਕੇ ਚਾਰੋਂ ਥਾਏ ਛਾਇਆ ਵਾਸਤੇ ਵੀ ਮਹਾਰਾਜ ਦੇ ਉੱਪਰ ਛਾਇਆ ਰਹੇ ਸਾਹਿਬਾਂ ਦੇ ਉੱਪਰ ਚੰਦੋਇਆ ਤਣਿਆ ਰਹੇ। ਮੁੱਠਾ ਏਕ ਮੋਰ ਪਰ ਕੇਰਾ ਮੋਰ ਦੇ ਜਿਹੜੇ ਪੰਖ ਹੁੰਦੇ ਨੇ ਉਹਨਾਂ ਦਾ ਇੱਕ ਮੁੱਠਾ ਮਹਾਰਾਜ ਦੇ ਸੀਸ ਤੇ ਚਲਾਉਣ ਵਾਸਤੇ ਵੀ ਚੌਰ ਸਾਹਿਬ ਦੇ ਥਾਂ ਤੇ ਇਹੀ ਚਲਾਵਾਂਗੇ ਉਹ ਮੁੱਠਾ ਤਿਆਰ ਕਰ ਲਿਆ। ਇਤਿਆਦਕ ਤਿਆਰੀ ਕਰਵਾਏ ਇਤਿਆਦਕ ਹੋਰ ਵੀ ਜਿਹੜੀ ਤਿਆਰੀ ਕਰਨੀ ਸੀ ਸਾਰੀ ਤਿਆਰੀ ਕੀਤੀ ਹੈ। ਵਸਤਰ ਤਿਆਰ ਕਰ ਲਿਆਏ ਗੁਲਾਬਾ ਗੁਲਾਬਾ ਮਸੰਦ ਜਿਹੜਾ ਸੀ ਇਹ ਵਸਤਰ ਤਿਆਰ ਕਰਕੇ ਰੰਗ ਰੁੰਗ ਕਰਕੇ ਲੈ ਆਇਆ। ਗਰੇ ਪਿਰਾਹਨ ਸਤਿਗੁਰ ਪਾਏ ਗੋਬਿੰਦ ਸਿੰਘ ਮਹਾਰਾਜ ਨੇ ਵੀ ਆਪਣੇ ਸਰੀਰ ਤੇ ਜਾਮਾ ਨੀਲਾ ਧਾਰਨ ਕਰ ਲਿਆ। ਭਾਈ ਦਇਆ ਸਿੰਘ ਮਾਨ ਸਿੰਘ ਧਰਮ ਸਿੰਘ ਹੋਣਾ ਵੀ ਪਹਿਨ ਲਏ। ਦੀਰਘ ਲੀਓ ਚਾਦਰਾ ਉੱਪਰ ਇੱਕ ਬੜਾ ਵੱਡਾ ਚਾਦਰਾ ਜਿਹੜਾ ਸੀ ਉਹ ਸਤਿਗੁਰੂ ਕਲਗੀਧਰ ਜੀ ਨੇ ਆਪਣੇ ਉੱਪਰ ਲੈ ਲਿਆ। ਹਾਜੀ ਆਪਣੋ ਰੂਪ ਬਣਾਏ ਜਿਹੜੇ ਹਾਜੀ ਹੁੰਦੇ ਨਾ ਜਿਵੇਂ ਧਰਮ ਸਥਾਨ ਮੱਕੇ ਦੀ ਯਾਤਰਾ ਕਰਨ ਜਾਂਦੇ ਨੇ ਕਹਿੰਦੇ ਉਹ ਹਾਜੀਆਂ ਵਰਗਾ ਲਿਬਾਸ ਕਲਗੀਧਰ ਸਾਹਿਬ ਨੇ ਬਣਾ ਲਿਆ। ਨਹਿ ਦਸਤਾਰ ਸੀਸ ਪਰ ਰੱਖੀ ਜਿਵੇਂ ਮਹਾਰਾਜ ਇੱਕ ਉੱਚਾ ਦਮਾਲਾ ਬੰਨਦੇ ਹੁੰਦੇ ਸਨ ਕਹਿੰਦੇ ਓਦਾਂ ਉੱਚਾ ਦਮਾਲਾ ਨੀ ਸਾਹਿਬਾਂ ਨੇ ਬੰਨਿਆ। ਅੱਜ ਪਿੱਛੇ ਕੇਸ਼ ਦੀ ਲਰਕਾਏ ਜਿਹੜੇ ਸੁੰਦਰ ਕੇਸ ਨੇ ਉਹਨਾਂ ਨੂੰ ਮਹਾਰਾਜ ਸਾਹਿਬ ਜੀ ਨੇ ਪਿੱਛੇ ਨੂੰ ਖੁੱਲਿਆ ਛੱਡ ਦਿੱਤਾ ਜਿਵੇਂ ਉੱਚਦੇ ਪੀਰ ਕੇਸ ਕਰਦੇ ਸਨ ਤੇ ਉਹਦੇ ਉੱਪਰ ਦੀ ਮਹਾਰਾਜ ਸਾਹਿਬ ਜੀ ਨੇ ਇੱਕ ਛੋਟੀ ਦਸਤਾਰ ਲੈ ਕੇ ਆਪਣੇ ਸਿਰ ਤੇ ਕੇਸਕੀ ਦੀ ਤਰ੍ਹਾਂ ਸਜਾ ਲਈ। ਸਾਧ ਚਾਦਰੇ ਸੋਧਤ ਪਾਵਤ ਉਹਦੇ ਉੱਤੋਂ ਫਿਰ ਚਾਦਰੇ ਦੀ ਜਿਹਦੀ ਬੁੱਕਲ ਮਾਰੀ ਸੀ ਮਹਾਰਾਜ ਸਾਹਿਬ ਜੀ ਨੇ ਉਹ ਕੇਸਾਂ ਨੂੰ ਉੱਤੋਂ ਚਾਦਰੇ ਦੇ ਨਾਲ ਢੱਕ ਲਿਆ ਤੇ ਜਦੋਂ ਮਹਾਰਾਜ ਨੇ ਚਾਦਰੇ ਦੇ ਨਾਲ ਉੱਪਰੋਂ ਢੱਕਿਆ ਏ ਬਾਕੀ ਵੀ ਸਾਰਾ ਸਰੀਰ ਚਾਦਰੇ ਨਾਲ ਨੀਲੇ ਵਸਤਰਾਂ ਨਾਲ ਢੱਕਿਆ ਏ ਉਹਦੇ ਵਿੱਚ ਸੋਹਣਾ ਮੁੱਖ ਮਹਾਰਾਜ ਦਾ ਦਿਖ ਰਿਹਾ ਬੜੀ ਸ਼ੋਭਾ ਪਾ ਰਿਹਾ ਏ। ਤਾਂਪਟ ਮਹਿ ਮੁੱਖ ਚੰਦ ਸੁਹਾਏ ਕਹਿੰਦੇ ਵੀ ਸ਼ਿਆਮ ਰੰਗ ਦੇ ਨੀਲੇ ਰੰਗ ਦੇ ਵਸਤਰਾਂ ਦੇ ਵਿੱਚੋਂ ਮਹਾਰਾਜ ਦਾ ਕਲੰਕ ਤੋਂ ਰਹਿਤ ਚੰਦਰਮਾ ਵਰਗਾ ਮੁੱਖ ਬੜਾ ਸ਼ੋਭਨੀਕ ਹੋ ਰਿਹਾ ਏ। ਚੜ ਬੈਠੇ ਗੁਰ ਤਿਸ ਪ੍ਰਿਅੰਕ ਪਰ ਗੁਰੂ ਸਾਹਿਬ ਦਸਮ ਪਾਤਸ਼ਾਹ ਜਿਹੜਾ ਪਲੰਘਾ ਤਿਆਰ ਹੋਇਆ ਏ ਪਲੰਘੇ ਦੇ ਉੱਤੇ ਚੌਂਕੜਾ ਮਾਰ ਕੇ ਬਿਰਾਜਮਾਨ ਹੋ ਗਏ। ਇੱਕ ਵੱਡਾ ਸਾਰਾ ਗਦੇਲਾ ਢੋਲ ਰੱਖਿਆ ਸਾਹਿਬਾਂ ਦੇ ਸਿਰ ਪਰ ਚਾਰੋਂ ਲੀਰ ਉਠਾਏ ਚੌਵਾਂ ਸਿੰਘਾਂ ਨੇ ਇੱਕ ਭਾਈ ਦਇਆ ਸਿੰਘ ਜੀ ਉਹ ਤਾਂ ਚੌਰ ਸਾਹਿਬ ਕਰਨ ਲੱਗ ਪਏ ਭਾਈ ਮਾਨ ਸਿੰਘ ਤੇ ਭਾਈ ਧਰਮ ਸਿੰਘ ਇਹਨਾਂ ਨੇ ਪਿਛਲੇ ਪਾਸੇ ਦੇ ਪਾਵੇ ਪਕੜ ਲਏ ਪਲੰਘੇ ਦੇ ਭਾਈ ਗਨੀ ਖਾਂ ਤੇ ਨਬੀ ਖਾਂ ਇਹ ਮੂਹਰਲੇ ਪਾਵੇ ਚੁੱਕ ਕੇ ਤੁਰ ਪਏ। ਨਬੀ ਗਨੀ ਖਾਂ ਆਗਲ ਪਾਵੇ ਅਗਲਿਆਂ ਪਾਵਿਆਂ ਦੇ ਕਹਿੰਦੇ ਗਨੀ ਖਾਂ ਤੇ ਨਬੀ ਖਾਂ ਨੇ ਆਪਣਾ ਸਿਰ ਪਲੰਘੇ ਥੱਲੇ ਦਿੱਤਾ ਏ ਦੋਨੋਂ ਸਿਰ ਤਰ ਚਾਲੇ ਅਗਵਾਏ ਇਹ ਅੱਗੇ ਅਗਵਾਈ ਕਰਦੇ ਆ ਕਿਉਂਕਿ ਭੇਤੀ ਵੀ ਸਨ ਸਾਰਾ ਕੁਝ ਜਾਣਦੇ ਅੱਗੇ ਅੱਗੇ ਚੱਲ ਪਏ। ਧਰਮ ਸਿੰਘ ਯਾਰ ਮਾਨ ਸਿੰਘ ਜੁਗ ਭਾਈ ਮਾਨ ਸਿੰਘ ਤੇ ਭਾਈ ਧਰਮ ਸਿੰਘ ਇਹ ਦੋਵੇਂ ਗੁਰੂ ਦੇ ਪਿਆਰੇ ਸਿੱਖ ਪਾਛਲ ਪਾਵੇ ਸੀਸ ਧਰਾਏ ਪਿਛਲੇ ਪਲੰਘੇ ਦੇ ਪਾਵੇ ਇਹਨਾਂ ਨੇ ਆਪਣੇ ਸਿਰ ਦੇ ਚੁੱਕ ਲਏ ਪਿਛਲੇ ਪਾਸੇ ਮੰਜਾ ਚੱਕਿਆ। ਦਇਆ ਸਿੰਘ ਮੁੱਠਾ ਕਰ ਧਾਰੇ ਜਿਹੜਾ ਉਹ ਮੋਰ ਦੇ ਪੰਖ ਖੰਭਾਂ ਦਾ ਇੱਕ ਮੁੱਠਾ ਬਣਾਇਆ ਸੀ ਉਹ ਭਾਈ ਦਇਆ ਸਿੰਘ ਜੀ ਨੇ ਆਪਣੇ ਹੱਥ ਦੇ ਵਿੱਚ ਪਕੜ ਲਿਆ। ਗਨ ਮੋਰਨ ਪਰ ਬੰਦ ਬਣਾਏ ਕਹਿੰਦੇ ਵੀ ਬਹੁਤੇ ਮੋਰਾਂ ਦੇ ਜਿਹੜੇ ਪੰਖਾਂ ਦੇ ਨਾਲ ਬੰਨ ਕੇ ਲਿਆਂਦਾ ਸੀ ਉਹ ਸਾਹਿਬਾਂ ਦੇ ਸੀਸ ਦੇ ਉੱਤੇ ਫੇਰਦਾ ਹੈ। ਨਿਕਸੇ ਪ੍ਰਥਮ ਬਾਜ਼ਾਰ ਪੰਥ ਕੋ ਮਾਛੀ ਵਾਲੇ ਤੋਂ ਚੱਲੇ ਨੇ ਸਭ ਤੋਂ ਪਹਿਲਾਂ ਜੋ ਮਾਛੀ ਵਾਲੇ ਦਾ ਬਾਜ਼ਾਰ ਹੈ ਉਸ ਰਸਤੇ ਵੱਲ ਦੀ ਨਿਕਲੇ ਮਹਾਰਾਜ। ਸਨੇ ਸਨੇ ਗਮਨੇ ਇਸ ਭਾਂਤ ਇਸ ਤਰ੍ਹਾਂ ਸਹਿਜੇ ਸਹਿਜੇ ਸਾਹਿਬਾਂ ਨੇ ਕਿਹਾ ਵੀ ਆਨੰਦ ਚ ਰਹਿਣਾ ਹੈ ਡਰਨਾ ਨਹੀਂ ਤੇ ਭੈ ਨਹੀਂ ਕਰਨਾ ਆਨੰਦ ਦੇ ਨਾਲ ਸਹਿਜੇ ਸਹਿਜੇ ਇਸ ਤਰ੍ਹਾਂ ਮਹਾਰਾਜ ਜੀ ਪਲੰਘੇ ਤੇ ਬਿਰਾਜਮਾਨ ਹੋ ਕੇ ਚੱਲੇ ਹਨ। ਸਤਿ ਸੰਗਤ ਜੀ
जे वेखना हो कैसा नज़ारा किदा सिख पलंघे तो चुकते क्योंकि पुराने समय ज यही मर्यादा होंगी सी जे कोई पुराने गुरसिख उन्हें वेख्या हो भी बाबा बिशन सिंह जी जो वो चलते नहीं होंगे सी तो पलंघे दे बह जाते तो बहुते सिंह पलंघा चुक के फिर चलते होंगे सी बाबे बकाले तो इतने नवे पातशाह के भी बहरले दरवाजे तो इदा पलंघे ते ही आते होंगे सन। इस तरह गुरु गोबिंद सिंह महाराज साहब सच्चे पातशाह पलंघे दे विराजमान हो गए सहजे सहजे चल पे जो बुझाए कौन प्रयंक पर अगो अगो जे कोई गरी खान ते नबी खान नूं पुछदा है ना भी ये पलंघे दे उत्ते कौन विराजमान ने क्योंकि साहबां दा सरूप ही ऐसा है भी वेख के हर एक मोहया जांदा कहिंदे भी इन्ने सोहणे सरूप वाले कौन हन कित ते आए कित को जात है कौन ने किधरों आए ने ते इस समय किधर जा रहे ने नबी गनी खां उत्तर दे तिन भाई गनी खां ते नबी खां फिर उन्हां नूं अगों उत्तर दिंदे जे कोई राह विच पुछदा भी कौन कित्थों आए ने उच नगर के सैयद जात कहिंदे भी उह मुल्तान दे लागे जिहड़ा सतक कोहदी विच्चे उच नगर है ना ये उच नगर दे सैयद ने इहदे विच झूठ भी साध संगत कुछ नहीं सी उच दे पीर गुरु नानक साहब जी दे मुरीद होए ने गुरु नानक साहब दे नाल इहनां दा मक्के काबे दे विच मिलाप होया सी ते गुरु साहब तो ऐसे प्रभावित होए भी ये उच दे पीर गुरु नानक साहब सच्चे पातशाह नाल प्रेम करदे सन ते गुरु साहब जी ने इहनां नूं कहा भी सी तुहाडी सेवा लवांगे समां आवेगा ते ओ गुरु कलगी धर महाराज साहब जी वाकई उच दे पीर भाव के जड़े उच नगर दे विच रहण वाले उन्हां दे पीर तो भाव मालक वचन भी सच्चा है पर घुंडी जुगती दे नाल कहिंदे भी ये जड़ा उच नगर है ना उत्थों सैयद जात विचों उच दे पीर हन हाजी है हज करे आए हाजी हन हाजी तो भाव आउंदा है भी ये यात्रा करन वाले ने धर्म स्थानां दी ते हज करन यात्रा करन जा रहे ने तां गुरु साहिब ने खुद कहा मैं ओ परम पुरख को दासा देखने आयो जगत तमाशा भी ये जगत दे विच जो खेड आए वेख के धर्म फैलाउण आए हां ते कहिंदे भी ये हाजी ने ते यात्रा करन वास्ते जा रहे ने मन की मौज सहत बेचारत ते जे तुसी पुछो भी कित्थों आए कित्थे जांदे कहिंदे मन की मौज सहत विचरात अपने मन दी मौज दे समेत विचरदे ने जिधर इन्हां दी खुशी होवे उधर नूं जांदे हन सिंघण शीश शमस जो अपनी आए अंदर बाकी मगर जिहड़े सिंघ सन तिन्ने भाई मान सिंघ भाई दया सिंह जी भाई धर्म सिंह इन्हां ने अपना जिहड़ा लम्मा दाड़ा चादरे थोड़ा जा ढकया है भी किसी नूं बहुता पता ना लगे गमने श्री प्रभ जाती अगर को गुरु कलगी धर महाराज पलंघे दे बराजे हुए अगे तो अगे जा रहे ने माछी वाड़े दे दरवाजे तो बाहर निकल के दूर तई आ गए पूज तुरक गण के बन पीन जेड़े पूज तुरक गण के बन पीन कहिंदे तुरकां दे भारे पूजनीक बन के ਉਹ ਕਿਹਾ ਸੀ ਉੱਚ ਦੇ ਪੀਰਾਂ ਨੇ ਮਹਾਰਾਜ ਤੁਹਾਡੀ ਪੂਜਾ ਕਰਨੀ ਹੈ ਸਾਹਿਬ ਕਹਿੰਦੇ ਕਰਾਵਾਂਗੇ ਸਮਾਂ ਆਇਆ ਤੇ ਪੂਜਾ ਹੁਣ ਉੱਚ ਦੇ ਪੀਰਾਂ ਦੇ ਪੂਜਨੀਕ ਬਣ ਕੇ ਜਾ ਰਹੇ ਨੇ ਸ਼ਰਧਾਵਾਨ ਬੰਦਨਾ ਠਾਨਾ ਹੈ ਤੇ ਜਿਹੜੇ ਕੋਈ ਸ਼ਰਧਾਵਾਨ ਹੁੰਦੇ ਨੇ ਕੋਈ ਰੱਬ ਦੇ ਪਿਆਰਿਆਂ ਤੇ ਭਰੋਸਾ ਰੱਖਣ ਵਾਲੇ ਉਹ ਕਹਿੰਦੇ ਮਹਾਰਾਜ ਸਾਹਿਬ ਨੂੰ ਦੂਰੋਂ ਹੀ ਮੱਥਾ ਟੇਕੀ ਜਾਂਦੇ ਨੇ ਹੈ ਅਦਭੁਤ ਰੂਪ ਨਵੀਨ ਉਹਦਾ ਕਾਰਨ ਹੈ ਕੀ ਵੇਖਦੇ ਵੀ ਇੱਕ ਬੜਾ ਹੀ ਅਦਭੁਤ ਬੜਾ ਸੋਹਣਾ ਤੇ ਨਵਾਂ ਹੀ ਕਹਿੰਦੇ ਸਰੂਪ ਹੈ ਚਿਹਰਾ ਦਗਦਗ ਕਰਦਾ ਹੈ ਜਿਹੜਾ ਵੇਖਦਾ ਮਹਾਰਾਜ ਵੱਲ ਮੋਹਿਆ ਜਾਂਦਾ ਹੈ ਉਰਤੇ ਨਿਕਸੇ ਅਗਰ ਕੇ ਮਗ ਚੰਦ ਇਸ ਤਰ੍ਹਾਂ ਮਾਛੀ ਵਾਲੇ ਚੋਂ ਨਿਕਲ ਕੇ ਤੇ ਹੋਰ ਅੱਗੇ ਦੇ ਰਸਤੇ ਨੂੰ ਚੱਲ ਪਏ ਸ੍ਰੀ ਸਤਿਗੁਰ ਸਭ ਰੀਤ ਪ੍ਰਵੀਨ ਗੋਬਿੰਦ ਸਿੰਘ ਮਹਾਰਾਜ ਸਭ ਤਰ੍ਹਾਂ ਕਰਕੇ ਕਹਿੰਦੇ ਬੜੇ ਸਿਆਣੇ ਤੇ ਬੜੇ ਪ੍ਰਵੀਨ ਹਨ ਕੇਤਕ ਕੋਸ ਗਏ ਤਬ ਚੱਲ ਕੇ ਜਦੋਂ ਕੁਝ ਕੋ ਪੈਣਾ ਮਾਛੀ ਵਾਲੇ ਤੋਂ ਚੱਲ ਕੇ ਗਏ ਹਨ ਸੈਨਾ ਪਸਰੀ ਤੁਰਕਣ ਕੇ ਕੀ ਵੇਖਦੇ ਵੀ ਚਾਰ ਸਵੇਰੇ ਤੁਰਕਾਂ ਦੀ ਫੌਜ ਪਸਰੀ ਹੋਈ ਹੈ ਥਾਂ ਬਥਾਂ ਤੰਬੂ ਕੀਤੇ ਨੇ ਡੇਰੇ ਲੱਗੇ ਨੇ ਫਿਰੇ ਹਜ਼ਾਰੋਂ ਇੱਥੇ ਉੱਤ ਦੌਲਤ ਇੱਕ ਦੂਜੇ ਚ ਕਹਿੰਦੇ ਵੱਜਦੇ ਫਿਰਦੇ ਇੱਧਰ ਉੱਧਰ ਮਹਾਰਾਜ ਨੂੰ ਲੱਭਦੇ ਬਹੁਤੇ ਤੁਰਕੜੇ ਤੁਰੇ ਫਿਰਦੇ ਹਨ ਪਰੇ ਹਜ਼ਾਰੋਂ ਕਰ ਕਰ ਡੇਰ ਤੇ ਹਜ਼ਾਰਾਂ ਹੀ ਡੇਰੇ ਲਾ ਲਾ ਕੇ ਤੰਬੂਆਂ ਵਿੱਚ ਬੈਠੇ ਨੇ ਤੇ ਹਜ਼ਾਰਾਂ ਹੀ ਲੱਭ ਰਹੇ ਨੇ ਉੱਤਰੋ ਇੱਕ ਉਮਰਾਵ ਅਗਾਰੀ ਜਿੱਧਰ ਨੂੰ ਮਹਾਰਾਜ ਜਾ ਰਹੇ ਸੀ ਉੱਥੇ ਅੱਗੇ ਇੱਕ ਉਮਰਾਵ ਇੱਕ ਫੌਜ ਦਾ ਕੋਈ ਮੁਖੀ ਉਤਰਿਆ ਹੋਇਆ ਏ ਪੰਜ ਹਜ਼ਾਰ ਚਮੂ ਤਿਸ ਕੇ ਪੰਜ ਹਜ਼ਾਰ ਫੌਜਾਂ ਇਹਦੇ ਕੋਲ ਨੇ ਪੰਜ ਹਜ਼ਾਰ ਹੀ ਆਏ ਪੰਜ ਹਜ਼ਾਰ ਫੌਜਾਂ ਦਾ ਮਾਲਕ ਕੇ ਜਰਨੈਲ ਨਿਕਟ ਪ੍ਰਿਅੰਕ ਗੁਰੂ ਕੋ ਗਮਨੇ ਹੋ ਜਿੱਥੇ ਇਹਦਾ ਡੇਰਾ ਲੱਗਾ ਸੀ ਨਾ ਇਹ ਪੰਜ ਹਜ਼ਾਰ ਹੀ ਫੌਜ ਦਾ ਜਿੱਥੇ
ਇਹਦੇ ਨੇੜਿਓਂ ਜਦੋਂ ਮਹਾਰਾਜ ਸਾਹਿਬ ਜੀ ਗਏ, ਗੁਰੂ ਸਾਹਿਬ ਦਾ ਪਲੰਘਾ ਗੁਜਰਿਆ ਡੇਰੇ ਲਾਗਿਓ, ਕਿਤਕ ਸਿਪਾਹੀ ਆਵਤ ਹੇਰ, ਕੁਝ ਕੁ ਜਿਹੜੇ ਸਿਪਾਹੀ ਸੀ ਉਹਨਾਂ ਨੇ ਦੂਰੋਂ ਹੀ ਆਉਂਦਿਆਂ ਮਹਾਰਾਜ ਜੀ ਨੂੰ ਵੇਖਿਆ। ਜਾਏ ਕਹਿਓ ਉਮਰਾਵ ਅਗਾਰੇ, ਆਪਣੇ ਉਮਰਾਵ ਦੇ ਕੋਲ ਆਫਿਸਰ ਦੇ ਕੋਲ ਜਾ ਕੇ ਛੇਤੀ ਇਹਨਾਂ ਦੱਸਿਆ। ਇੱਕ ਪਰ ਅੰਕ ਪਰ ਚੜਿਓ ਸਿਧਾਏ, ਕਹਿ ਲੱਗੇ ਉਮਰਾਵ ਜੀ ਉਹ ਇੱਕ ਪਤਾ ਨੀ ਕੌਣ ਹੈ ਪਲੰਘ ਦੇ ਉੱਤੇ ਚੜਿਆ ਆ ਰਿਹਾ ਤੇ ਅੱਗੇ ਨੂੰ ਕਿਧਰੇ ਜਾ ਰਿਹਾ ਏ। ਫੈਲੀ ਚਮੂ ਸਕਲ ਜਿਸ ਕਾਰਨ, ਜਿਸ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੜਨ ਦੇ ਲਈ ਚਾਰ ਸਫੇਰੇ ਫੌਜਾਂ ਗਸ਼ਤ ਕੱਢ ਰਹੀਆਂ ਨੇ, ਗੁਰ ਤਰ ਭੇਸ ਨਿਕਸ ਨਾ ਜਾਏ, ਇਹਦੇ ਏਦਾਂ ਨਾ ਹੋਏ ਵੀ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਏਦਾਂ ਦਾ ਕੋਈ ਭੇਖ ਜਿਹਾ ਬਣਾ ਕੇ ਇੱਥੋਂ ਨਿਕਲ ਜਾਣ। ਥਾਨ ਥਾਨ ਪੁਰ ਗ੍ਰਾਮਣ ਮੈਂ ਸਭ, ਕਿਉਂਕਿ ਆਪਣੇ ਜਿਹੜੇ ਸਾਡੇ ਭਰਾ ਨੇ ਹੋਰ ਸਿਪਾਹੀ ਥਾਵਾਂ ਥਾਵਾਂ ਤੇ ਨਗਰਾਂ ਸ਼ਹਿਰਾਂ ਦੇ ਵਿੱਚ, ਜਿੱਤ ਕਿਤ ਖੋ ਜਿੱਤ ਹੈ ਸਮਝਾਏ, ਜਿੱਥੇ ਕਿੱਥੇ ਹੋਰ ਵੀ ਬਹੁਤੀਆਂ ਆਪਣੀਆਂ ਫੌਜਾਂ ਜਿਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਖੋਜ ਲੱਭਣ ਵਾਸਤੇ ਮਹਾਰਾਜ ਨੂੰ ਲੱਭਦੇ ਫਿਰਦੇ ਨੇ। ਸਾਵਧਾਨ ਤੂੰ ਵੀ ਕਰ ਨਿਰਣੈ, ਇਸ ਕਰਕੇ ਸਿਪਾਹੀ ਕਹਿੰਦੇ ਹੇ ਉਮਰਾਵ ਜੀ ਤੁਸੀਂ ਵੀ ਕਹਿੰਦੇ ਸਾਵਧਾਨ ਹੋਵੋ ਤੇ ਜੇ ਕੋਈ ਇੱਧਰੋਂ ਆਉਂਦਾ ਜਾਂਦਾ ਹੈ ਨਾ ਤੇ ਨਿਰਣਾ ਕਰਕੇ ਫੇਰ ਅੱਗੇ ਜਾਣ ਦਿਓ। ਨਰਨਾ ਉਪਰੇ ਤੈ ਨਿਕਸਾਏ, ਇਹ ਨਾ ਹੋਵੇ ਵੀ ਕੋਈ ਉਪਰੇ ਜੇ ਨਰ ਜਿਹੜੇ ਪਛਾਣ ਵਿੱਚ ਨਾ ਆਉਣ ਆਪਣੀ ਤੇ ਮਤਾ ਕਿਤੇ ਸਾਡੇ ਨੇੜਿਓਂ ਨਿਕਲ ਜਾਣ, ਗੁਰੂ ਸਾਹਿਬ ਵੀ ਭੇਖ ਬਣਾ ਕੇ। ਸੁਣੀ ਉਮਰਾਵ ਭੱਟੇ ਸ਼ੁਭ ਮਤ ਨਰ, ਆਪਣੇ ਸਿਪਾਹੀਆਂ ਦੀ ਗੱਲ ਸੁਣ ਕੇ ਜਿਹੜਾ ਉਮਰਾਵ ਸੀ ਜਿੱਧਰ ਮਹਾਰਾਜ ਦਾ ਪਲੰਘਾ ਲੰਘ ਰਿਹਾ ਸੀ ਉੱਧਰ ਕੁਝ ਬੰਦੇ ਭੇਜੇ, ਬੂਝੋ ਜਾਏ ਪ੍ਰਿਅੰਕ ਪਰ ਕੋਏ, ਜਾਂਦੇ ਹੀ ਇਹਨਾਂ ਨੇ ਪੁੱਛਿਆ ਗਰੀ ਖਾਂ ਨਵੀ ਖਾਂ ਤੋਂ ਵੀ ਇਹ ਪਲੰਘ ਦੇ ਉੱਤੇ ਕੌਣ ਬਿਰਾਜਮਾਨ ਬੈਠੇ ਨੇ। ਤੁਰਦੇ ਆਏ ਕਰ ਉੱਚੇ ਬੋਲੇ, ਆਪਣੀ ਛੇਤੀ ਦੇ ਨਾਲ ਜਦੋਂ ਉਮਰਾਵ ਨੇ ਕਿਹਾ ਨਾ ਕੁਝ ਆਪਣੇ ਬੰਦੇ ਭੇਜੇ ਕੋਈ ਇਹਨੇ ਫੌਜ ਦੇ ਸਿਆਣੇ ਜੇ ਵੀ ਜਾਓ ਪੁੱਛ ਕੇ ਤੇ ਆਓ ਵੀ ਪਲੰਘੇ ਦੇ ਕੌਣ ਬੈਠਾ, ਇਹ ਬੜੀ ਛੇਤੀ ਦੇ ਨਾਲ ਆਏ ਤੇ ਨੇੜੇ ਆ ਕੇ ਉੱਚੀ ਬੋਲ ਕੇ ਕਹਿਣ ਲੱਗੇ ਖਰੇ ਰਹੋ ਬਤਲਾਵੋ ਸੋਏ, ਪਹਿਲਾਂ ਤਾਂ ਆਵਾਜ਼ ਮਾਰੀ ਵੀ ਉਹ ਭਾਈ ਜਾਣ ਵਾਲਿਓ ਇੱਥੇ ਹੀ ਖੜੇ ਰਹੋ ਗਾਹ ਨਾ ਜਾਇਓ ਤੇ ਪਹਿਲਾਂ ਅਸੀਂ ਜੋ ਪੁੱਛਦੇ ਹਾਂ ਸਾਨੂੰ ਉਹ ਦੱਸੋ, ਕਿਤ ਤੇ ਆਏ ਜਾਏ ਕਾਂ ਕੋ, ਉਹ ਇਹ ਦੱਸੋ ਵੀ ਤੁਸੀਂ ਆਏ ਕਿੱਥੋਂ ਹੋ ਤੇ ਅੱਗੇ ਕਿਹੜੇ ਨਗਰ ਥਾਂ ਨੂੰ ਕਿਹੜੇ ਦੇਸ਼ ਨੂੰ ਜਾ ਰਹੇ ਹੋ, ਜਾਮਾ ਕੌਣ ਆਪ ਕੋ ਹੋਏ ਤੇ ਤੁਹਾਡਾ ਜਾਮਾ ਕਿਹੜਾ ਹੈ, ਜਾਮੇ ਦਾ ਭਾਵ ਉਦਾਂ ਚੋਲਾ ਹੁੰਦਾ, ਇੱਥੇ ਭਾਵ ਸੀ ਵੀ ਤੁਹਾਡਾ ਮਜ਼ਹਬ ਧਰਮ ਜਾਤ ਕੀ ਹੈ ਤੁਹਾਡੀ ਉਹ ਵੀ ਦੱਸੋ। ਨਬੀ ਗਨੀ ਖਾਂ ਉੱਤਰ ਦੀਨਸ, ਸੁਣ ਕੇ ਭਾਈ ਗਨੀ ਖਾਂ ਨਬੀ ਖਾਨ ਕਹਿਣ ਲੱਗੇ ਇਹ ਸੈਯਦ ਉੱਚ ਬਾਸੀ ਜੋ ਕਹਿੰਦੇ ਵੀ ਸਿਪਾਹੀਓ ਇਹ ਸੈਯਦ ਜਾਤੀ ਹੈ ਤੇ ਉੱਚ ਨਗਰ ਦੇ ਵਾਸੀ ਨੇ ਭਾਵ ਉੱਚ ਦੇ ਪੀਰ ਹਨ, ਕਰੀ ਹੱਜ ਹਾਜੀ ਇਹ ਧੀਰਕ, ਤੇ ਉਹਨੇ ਪੁੱਛਿਆ ਸੀ ਕਿੱਥੋਂ ਆਏ ਨੇ, ਕਹਿੰਦੇ ਵੀ ਇਹ ਹੱਜ ਕਰਕੇ ਆਏ ਯਾਤਰਾ ਕਰਕੇ ਆਏ ਬੜੇ ਵੱਡੇ ਯਾਤਰੀ ਹਨ, ਜਾਂ ਮੌਜ ਤੈ ਨਿਤ ਵਿਚਰੰਤ, ਤੇ ਬਾਕੀ ਜਾਣ ਬਾਰੇ ਨੀ ਅਸੀਂ ਦੱਸ ਸਕਦੇ, ਜਿੱਥੇ ਇਹਨਾਂ ਦੀ ਮੌਜ ਹੋਵੇ ਨਿਤ ਉੱਧਰ ਨੂੰ ਹੀ ਵਿਚਰਦੇ ਨੇ। ਉਂਜ ਇਹ ਵੀ ਦੱਸਿਆ ਵੀ ਇਹ ਜਿਹੜੇ ਇਹਨਾਂ ਦੇ ਅੱਗੇ ਕੋਈ ਸਿੱਖ ਸੇਵਕ ਨੇ ਉਹਨਾਂ ਦੇ ਕੋਲੋਂ ਕੋਈ ਕਾਰ ਭੇੜਾ ਕਰਾਉਂਦੇ ਫਿਰਦੇ ਹਨ, ਸੁਣਤ ਸਿਪਾਹੀ ਗਮਨੇ ਤੂਰਨ, ਇਹ ਸੁਣ ਕੇ ਉੱਤਰ ਦੋਵਾਂ ਭਰਾਵਾਂ ਕੋ ਗਨੀ ਖਾਂ ਨਬੀ ਖਾਨ ਦੇ ਕੋਲੋਂ ਸਿਪਾਹੀ ਵਾਪਸ ਛੇਤੀ ਨਾਲ ਆਪਣੇ ਉਮਰਾਵ ਅਫਸਰ ਦੇ ਕੋਲ ਗਏ, ਪਹੁੰਚ ਨਿਗਟ ਉਮਰਾਵ ਅਪਨੰਤ, ਆਪਣੇ ਅਫਸਰ ਨੂੰ ਅਹਿਲਕਾਰ ਨੂੰ ਕਹਿਣ ਲੱਗੇ ਸੈਯਦ ਇਹ ਹਾਜੀ ਹੱਜ ਕਰਕੇ, ਕਹਿਣ ਲੱਗੇ ਉਮਰਾਵ ਜੀ ਉਹਨਾਂ ਨੂੰ ਜਦੋਂ ਅਸੀਂ ਪੁੱਛਿਆ ਏ ਤੇ ਉਹ ਕਹਿੰਦੇ ਵੀ ਇਹ ਕੋਈ ਸੈਯਦ ਨੇ ਹਾਜੀ ਨੇ ਤੇ ਹੱਜ ਕਰਕੇ ਕਿਤੇ ਯਾਤਰਾ ਕਰਕੇ ਆਏ ਹਨ, ਫਿਰ ਤੇ ਆਪਣੇ ਮਤੇ ਮਤੰਤ, ਆਪਣੇ ਮਤੇ ਮਤੰਤ ਜਿੱਧਰ ਨੂੰ ਮਤਾ ਹੁੰਦਾ ਜਿੱਧਰ ਨੂੰ ਕੋਈ ਸਲਾਹ ਹੁੰਦੀ ਉੱਧਰ ਨੂੰ ਹੀ ਚਲੇ ਜਾਂਦੇ, ਕੋਈ ਪੱਕਾ ਟਿਕਾਣਾ ਨੀ ਇਹਨਾਂ ਦਾ, ਨਗਰ ਉੱਚ ਕੋ ਬਾਸੀ ਭਾਕਤ, ਇਹ ਕਹਿੰਦੇ ਆ ਵੀ ਉੱਚ ਨਗਰ ਹੈ ਨਾ ਜਿਹੜਾ ਮੁਲਤਾਨ ਵੱਲ, ਉਸ ਨਗਰ ਦੇ ਅਸੀਂ ਰਹਿਣ ਵਾਲੇ ਹਾਂ, ਉੱਥੋਂ ਦੇ ਪੀਰ ਕਹਿੰਦੇ ਨੇ ਆਪਣੇ ਆਪ ਨੂੰ ਦੀਰਘ ਪੀਰ ਰੀਤ ਲਖੀ ਅੰਤ, ਤੇ ਬਾਕੀ ਅਸੀਂ ਵੇਖ ਕੇ ਆਏ ਹਾਂ ਉਹਨਾਂ ਦੀ ਜੋ ਕੋਈ ਮਰਿਆਦਾ ਹੈ ਨਾ ਵੇਖ ਕੇ ਉਹ ਲੱਗਦਾ ਕਿ ਕੋਈ ਬਹੁਤੇ ਵੱਡੇ ਪੀਰ ਫਕੀਰ ਹੀ ਹੋਣ, ਸਕਲ ਕਚਹਿਰੀ ਸੁਣ ਗਨ ਤੁਰਕਨ, ਜਦੋਂ ਤੁਰਕਾਂ ਦੀ ਸਾਰੀ ਕਚਹਿਰੀ ਨੇ ਇਹ ਗੱਲ ਸੁਣੀ, ਮਸਲਤ ਕਰੀ ਗੁਰੂ ਨਾ ਸਿਧਾਏ, ਫੇਰ ਇਹਨਾਂ ਸਲਾਹ ਕੀਤੀ ਵੀ ਏਦਾਂ ਨਾ ਹੋਵੇ ਵੀ ਕਿਤੇ ਗੁਰੂ ਵੀ ਇਹੋ ਜਿਹਾ ਭੇਖ ਬਣਾ ਕੇ ਤੇ ਸਾਡੇ ਕੋਲੋਂ ਨਿਕਲ ਜਾਣ, ਨਿਸਕੋ ਡੇਰੇ ਵਿਖੇ ਉਤਾਰੋ, ਇਹ ਇਹਨਾਂ ਨੇ ਸਲਾਹ ਬਣਾ ਲਈ ਵੀ ਆਪਾਂ ਪਰਖ ਲਈਏ ਵੀ ਵਾਕਿਆ ਹੀ ਇਹ ਪੀਰ ਹਨ ਜਾਂ ਕਿਤੇ ਗੁਰੂ ਤਾਂ ਨਹੀਂ,
रात नूं कहिंदे अपने इत्थे ही डेरा जिथे है इत्थे ही इन्हां दा वी पड़ा कराओ इत्थे ही उतारा करो खान पान ते परखियो जाए जदों साडे को रात रहणगे इन्हां दी कोई रोह रीत मर्यादा वेख के भी शकदे शुकाउंदे किदां है रहिंदे किदां है कहिंदे आपे ही परखे जाणगे होत फजर के रुखसत करिए मेरे सलाह दित्ती है मुरावां नूं भी जदों सवेर होऊगी जे वाकई उचते पीर होणगे ते सवेरे आपां विद्या कर देवांगे पाप करो जारत दरसाए ते नाले उमराव जी इन्हां नूं फिर आपां कहांगे भी जाओ भी तुसीं हुण दर्शन करो जिथे जाणा है चले जाओ जां इदां कहा कहिंदे उमराव जी आप एक करां दर्शन करो आप एक करां परख करो भी वाकई उचदे पीर हन जां कोई होर ने इम कह पटे सिपाही पहुंचे जदों इदां सलाह हो गई कचहरी दे लोकां कहा तां कुझ सिपाही फिर भेजे ते ओह गुरु साहिब दे पास आण पहुंचे ढिग सतगुर के कही सुनाए महाराज दे कोल आ के उच्ची सुना के इन्हां ने गल कही हुकम करियो उमराव आप को कहण लगे पीर जी जिहड़ा साडा अफसर है ना उहने तुहाडे एक हुक्म करके भेजे आए डेरा करी है निस एक आए भी एक रात तुसी साडे कोल ही आके डेरा करो अज दी रात साडे कोल रुको हजर जाओ जित इच्छा होवे ताकि जदों सवेर होवेगी जिथे जान दी तुहाडी इच्छा है तुसी उथे चले जायो बाहर नहीं को तुम अटकाए बस एक रात तुसी रहो कोई असी अपना कोई ढंग तरीका वेखना हुंदा है फिर सवेरे तुसी जायो तुहानू कोई रोकेगा नहीं राह विच सिंह सुन बाग बखाने हो प्यारे भाई दया सिंह जी बोले सुन के होर ता कोई ना बोलिया तंबू दीजा पृथक लगाए महाराज साहब दे मगर चौर साहब कर रहे हैं भाई दया सिंह कहिंदा भी एवें है भी जे पीर जी नूं तुसी रखना है तां तुहाडे डेरे विच नहीं इन्हां रहना इन्हां नूं तंबू कहिंदे वखरा ला के देना करो तबे पीर जी सिवर करेंगे जे वखरा तुसी डेरा ला दोगे तंबू ला दोगे तां ही साडे पीर जी इत्थे अपना पड़ा करनगे अपना डेरा करनगे यारत करे आए समदाए तां नाले कहिंदे भी इत्थे वखरा साडा आसन लग जूगा जिन्नी भी तुहाडी फौज आले ने कोई अफसर ने आ के तुसी भी महाराज दे दर्शन कर लियो सुन के भाई दया सिंह जी दे कोलों दे अपने उमराव दे कोल गए तिनों बूझ उमराव लयो पुन कहिंदे जाके उमराव नूं फिर उन्हां पुछिया भी एदां कहिंदे ने पीर जी लई वखरा डेरा लाउणा है बाहर पौर दुर्ग के माहे कहिंदे भी इह जिवें तुहाडी आग्या होवे उमराव कहिंदा भी ला दिओ एक किला जिहा बनिया सी उत्थे कहिंदे भी जिहड़ा किला है ना किले दे बाहरले दरवाजे तों अंदर वार ते अंदरले तों बाहर वार जे विच काहे जे डेरा लवा दिओ अंतर जाबे को मक टिक टिक आ जिहड़ा किले दे विच जाण वाला रस्ता है तेठा तंबू दीन लगाए उसे थां ते सार संगत जी तंबू ला दित्ता नबी गनी खां गमने अंतर आ गनी खां नबी खां भी पलंगा लै के अगे अगे किले दे विच प्रवेश कर गए सिंह पश्चात चलाए आ भाई दया सिंह ए भी पिछे पिछे चल रहा है धर्म सिंह और मान सिंह जुग भाई धर्म सिंह ते मान सिंह दोवे गुरसिख पाछल पावे सीस उठाए इन्हां ने पिछले पावे सिर दे उत्ते चुके हुए हन प्रथम पावर के अंतर भर कर आ जेड़ा पहला दरवाजा सी ना किले दा ओदे अंदर प्रवेश कीता दूजी पावर के कुछ अगवाए जेड़ा के दूजा दरवाजा हुंदा गड़ी दा ओदे थोड़ा बार बार वेखो किन्नी निरभैता है गुरु साहिब दी वी ते गुरु के सिंघां दी वी भी वैरी दल है ते वैरियां दे किले दे विच वी निरभै हो के प्रवेश कर गए प्रथम पावर के अंतर भर कर अगे पढ़ो दूती पावर के कुछ अगवाए जेड़ा दूजा दरवाजा है पहले दे राही अंदर प्रवेश करके ते दूजे दे थोड़ा अगे तम महाराज साहिब दा डेरा ला दिता तंबू बिखै परंकी उतारे हो जिथे तंबू लगा है गुरु कलगीधर महाराज दा पलंगा उथे टका दिता पंचो बैठे ढिग दरसाए बाकी पंजे सिख महाराज दे कोल बह के सतगुरां दे दर्शन करदे ने ते सारे चढ़दी कला जने किसे दे भी मत्थे ते कोई डर नहीं पै नहीं है ਕਿਤਕ ਦੇਰ ਮੈਂ ਪੁੰਨ ਨਾ ਰਿਹਾ ਕੁਝ ਕੁ ਦੇਰ ਹੋਈ ਤਾਂ ਉਹ ਜੋ ਅਫਸਰ ਸੀ ਉਮਰਾਵ ਸੀ ਉਹਦਾ ਭੇਜਿਆ ਹੋਇਆ ਬੰਦਾ ਫੇਰ ਆਇਆ ਮਹਾਰਾਜ ਵੱਲ ਤੁਮ ਸੋ ਕਹਿ ਭੇਜਿਓ ਉਮਰਾਏ ਉਹਨਾਂ ਕੋਈ ਸਲਾਹ ਕਰਕੇ ਮੀਟਿੰਗ ਕਰਕੇ ਤੇ ਦੱਸਿਆ ਵੀ ਮਹਾਰਾਜ ਮੈਨੂੰ ਭੇਜਿਆ ਪੀਰ ਜੀ
संत जी साडे अफसर ने यह हुक्म करके भेजा है कहे शाह दी आन जे कोई साडा अफसर कहिंदा है भी जे कोई तुहाडी आ के जामनी भरदा है ना कोई शाह दी दिंदा है भी वाकई तुसी उच्च दे पीर हो निश्चय सैयद देहो बताए जे कोई निश्चय ना कवे भी वाकई तुसी सैयद हो भाव उच्च दे पीर हो तो तुम जान पाए गो आगे ता पीर जी सचो सच दसदे है भी तुसी इत्थों हुण अगे जा सको फिर हुक्म है साडे मालिक दा भी इत्थे किले दे विच ही अटके रहोगे तुहानू अगे नहीं जान दिता जावेगा इस कारण कुछ करो उपाय इस करके तुसी हुण कोई जतन करो भी वेखो केड़ा बंदा आके गवाही दवे भी तुसी वाकई उच्च दे पीर हो श्री गुरु सुन मुख ते फुरमायो धन गुरु कलगी धर महाराज ने सुन के दे अपने मुखार बिन तो खुद सतगुरु बोले सैयद बसै नूरपुर थाए महाराज कहिंदे नूरपुर दा एक सैयद है सलो वाला एक सैयद वसदा है अब माछी वारे है दल में कहिंदे ओ किथे मिलू महाराज कहिंदे आ माछी वाले जिथे किथे तुहाडी कोई फौज होवेगी ओदे विच ही है ओ सैयद किस को गूजो लेओ बुलाए या महाराज कहिंदे ओनू बुला के लै आओ तुहाडियां फौजां दे विच ही फिरदा है ओ जे साडी जामणी दऊगा आके ओनू पुछ लवो अब नर जाए हकारण करे हां अब नर जाहे कहिंदे जाओ कोई तुहाडा बंदा ते हुण सदके लै आवे पावर होत लो सो चले आए तो सवेर हुण ती करो इत्थे माछी वाले तो चल के पहुंच जावेगा एम सुन कह उमराव सततशन आए स्नेहा जेड़ा सी उमराव नू देदा सिपाही ने भी अपनी फौज विच कोई नूरपुर दा सैयद है कहिंदे ओदी गवाही पवा लो ਉਹ ਦੱਸੇਗਾ ਇਹ ਗੱਲ ਸੁਣ ਕੇ ਜਿਹੜਾ ਉਮਰਾਵ ਸੀ ਉਹਨੇ ਬੜੀ ਛੇਤੀ ਦੇ ਨਾਲ ਪਟਿਓ ਸਵੁਰ ਜਾਹੇ ਉਤਲਾਏ ਆ ਘੋੜ ਸਵਾਰ ਭੇਜਿਆ ਵੀ ਜਾ ਤੂੰ ਛੇਤੀ ਦੇ ਨਾਲ ਉਥੋਂ ਸੈਯਦ ਨੂੰ ਲੈ ਕੇ ਆ ਨੂਰਪੁਰੇ ਕੋ ਸੈਯਦ ਦਲ ਮੈਂ ਆ ਉਸੇ ਤੁਰਕਾਂ ਦੀ ਫੌਜ ਦੇ ਵਿੱਚ ਦਲ ਦੇ ਵਿੱਚ ਇੱਕ ਨੂਰਪੁਰ ਦਾ ਜਿਹੜਾ ਸੈਯਦ ਸੀ ਅਮੁੱਕ ਸਿਵਰ ਮੈਂ ਲਿਆਓ ਬੁਲਾਏ ਕਹਿੰਦੇ ਵੀ ਜਾਓ ਜਿਹੜਾ ਨੂਰਪੁਰ ਦਾ ਸੈਯਦ ਹੈ ਨਾ ਜਿਹਦਾ ਨਾਮ ਨਿਆਇਤ ਅਲੀ ਹੈ ਉਹਨੂੰ ਲੈ ਕੇ ਆਉਣਾ ਕਰੋ ਚੜਕੇ ਮਾਛੀ ਵਾਰੇ ਆਪਣੇ ਅਫਸਰ ਦਾ ਹੁਕਮ ਸੁਣ ਕੇ ਸਿਪਾਹੀ ਮਾਛੀ ਵਾਲੇ ਨੂੰ ਚੱਲ ਪਿਆ ਗੁਰ ਤੰਬੂ ਮੈਂ ਟਿਕੇ ਸੁਹਾਏ ਇਧਰ ਕਿਲੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਤੰਬੂ ਲੱਗਾ ਹੈ ਤੇ ਉਹਦੇ ਵਿੱਚ ਪਲੰਘੇ ਦੇ ਬਰਾਜਮਾਨ ਸੋਭਨੀ ਘੋਰੇ ਨੇ ਕੋਈ ਸ਼ਿਕਰ ਨਹੀਂ ਕੋਈ ਭੈ ਨਹੀਂ ਕੋਈ ਖੌਫ ਨਹੀਂ ਸਦਾ ਆਨੰਦ ਰਹੇ ਦਿਨ ਰਾਤੀ ਸਦਾ ਆਨੰਦ ਦੇ ਵਿੱਚ ਹਨ ਮਹਾਰਾਜ ਸਾਹਿਬ ਤੇ ਸਾਧ ਸੰਗਤ ਜਿਵੇਂ ਉਹ ਸੈਯਦ ਨੂੰ ਲੈ ਕੇ ਆਉਂਦੇ ਨੇ ਤਿੰਨ ਸੈਯਦ ਤਿੰਨ ਪੀਰ ਕਾਜੀ ਪੀਰ ਮੁਹੰਮਦ ਸਲੋਹ ਵਾਲਾ ਸੈਯਦ ਹਸਨ ਅਲੀ ਮੋਠੂ ਮਾਜਰੀਆ ਅਤੇ ਇਹ ਇਹ ਨਿਆਇਤ ਅਲੀ ਇਹ ਤਿੰਨਾਂ ਜਾਣਾਂ ਨੇ ਗਵਾਹੀ ਦਿੱਤੀ ਸੀ ਆ ਕੇ ਕਿਹਾ ਵੀ ਇਹ ਤੁਹਾਡਾ ਇਹ ਕੋਈ ਚੰਗਾ ਕਰਮ ਹੈ ਵੀ ਇਹਨਾਂ ਹਾਲਾਤ ਤੀਕਰ ਕੋਈ ਬਚਨ ਨਹੀਂ ਕੀਤਾ ਉਮਰਾਵ ਜੀ ਜੇ ਮੁੱਖੋਂ ਬਚਨ ਕਰ ਦੇਣ ਤਾਂ ਤੁਹਾਨੂੰ ਇਹਨਾਂ ਨੇ ਨੇਸ ਤੋਂ ਨਬੂਤ ਕਰ ਦੇਣਾ ਸੀ ਜਿਵੇਂ ਆ ਕੇ ਉਹ ਗਾਹੀ ਦਿੰਦੇ ਹਨ ਜਿਵੇਂ ਇੱਥੋਂ ਮਹਾਰਾਜ ਸਾਹਿਬ ਗੁਰੂ ਕਲਗੀਧਰ ਸਾਹਿਬ ਜੀ ਅੱਗੇ ਜਾਂਦੇ ਨੇ ਕੋਈ ਥੋੜ੍ਹੀ ਬਹੁਤ ਪਰਖ ਕਰਨਗੇ ਮਾਸ ਮੂਸ ਜਾਂ ਗਊ ਦਾ ਖਵਾ ਕੇ ਕੜਾਹ ਪ੍ਰਸ਼ਾਦ ਬਣਾਇਆ ਸਾਹਿਬਾਂ ਨੇ ਇੱਥੋਂ ਨੂਰਪੁਰ ਸੈਯਦ ਦੀ ਗਵਾਹੀ ਤੋਂ ਬਾਅਦ ਜਦੋਂ ਸਤਿਗੁਰੂ ਅੱਗੇ ਚੱਲੇ ਉਹ ਕਥਾ ਪਾਉਣ ਵਾਲੇ ਸਮੇਂ ਸਰਵਣ ਕਰਾਂਗੇ ਸਾਹਿਬਾਂ ਦੇ ਪਵਿੱਤਰ ਇਤਿਹਾਸ ਦੇ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਬਖਸ਼ ਦੇਣੀਆਂ ਨੂਰਪੁਰੇ ਕੋ ਸੈਯਦ ਦਲ ਮਹਿ ਅਮੁੱਕ ਸਿਵਰ ਮੈਂ ਲਿਆਓ ਬੁਲਾਏ ਗਮਨਿਓ ਚੜ ਕੇ ਮਾਛੀ ਵਾਰੇ ਗੁਰ ਤੰਬੂ ਮੈਂ ਟਿਕੇ ਸੁਹਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ।